कई ओहदे विच इंप्योर मतलब कई ओहदे विच घाट हुंदी है कई तरह दी, यानी कि ओहदी जिहड़ी स्ट्रक्चर हुंदी है, जिहड़ी मोलिकुलर स्ट्रक्चर हुंदी है, ओहदे विच कई इंटरनल फोर्सेस हुंदियां है, स्ट्रेस वगैरह हुंदी है, ओह जिहड़ी बाहरी फोर्स जिहड़ी है ओहनू झल्लण दे विच कई बारी पूरा सही नहीं हुंदा। इसलिए आपां की करीदा है ओहदी ही ट्रीटमेंट करीदी है, जां फिर इस तों इलावा जेकर ऑलरेडी ही ट्रीटमेंट होई गई है, कोई प्रोडक्ट हैगा बिल्कुल सही है साडे कोल, ओहदी ओहनू किसी हीट वाले किसी इहो जिहे सिस्टम विच आपां यूज कीता है जिथे बहुत ज्यादा हीट हैगी जां बहुत ज्यादा कोल्ड हैगी, उस जगह दे उत्ते भी ओहदे जिहड़े अंदर इंटरनल सिस्टम जिहड़ा है ओह थोड़ा बिगड़ जांदा है। आपां इस सिस्टम जिहड़ा सैट करन दे लई ओहदे विच हीट ट्रीटमेंट जिहड़ा ओहनू करीदी है, हीट ट्रीटमेंट जिहड़ी देई। ठीक है, हुण हीट ट्रीटमेंट जेकर हीट ट्रीटमेंट करन दे फायदे की है, आपां तुहानू इक एग्जाम्पल दसदे हां छोटी जी। मान लो साडे कोल हुण ITI दे विच है, आपां ITI विच आपां इक स्टील रूल लैंदे हां, स्टील रूल जिहदा लगभग 1 इंच जिहड़ा चौड़ा हुंदा है ते 1 फुट लंबा हुंदा है। एक आपां ब्लेड लैंदे हां जिहड़ा हैक्सा दे विच आपां ब्लेड पाईदा है, ठीक है, ओहदे विच वी ओहदी 1 इंच चौड़ा हुंदा लगभग ते 1 फुट ही लंबा हुंदा है। ते इस तों इलावा एक आपां जे कोई वेल्डिंग ट्रेड दे विचों एक पत्री लैंदे छोटी जी, पत्री लै के तो ओहदे विच जिहड़ी 1 इंच चौड़ी होवे ते लगभग 1 फुट लंबी होवे। हुण आपां की करदे हां, आपां तिन्हां नूं ना फोल्ड करके वेखदे हां, आपां फोल्ड करके इंज गोल करन दी कोशिश करदे हां तिन्हां। जदों आपां फोल्ड करके इन्हां नूं गोल करन दी कोशिश करांगे तां साडे कोल की होएगा, सब तों पहलां स्टेनलैस स्टील दा जिहड़ा फुट्टा जिहड़ा हैगा साडे कोल स्टील दा, स्टील रूल, ओहनूं आपां फोल्ड करांगे। जदों फोल्ड कीता बाद विच आपां छड्ड दित्ता उत्ते, यानी कि आपां फोर्स लगाई उहदे उत्ते, फोर्स लगा के आपां छड्ड दित्ता उहनूं। जदों आपां उहनूं छड्डांगे उह नॉर्मल अपनी कंडीशन दे विच आ जाएगा जिद्दां उह पहलां सी। इस तों इलावा आपां जिहड़ा साडे कोल लोहे दा इक ब्लेड है, नॉर्मल जिहड़ा हैक्सा ब्लेड हैगा है, हैक्सा ब्लेड जिहड़ा आपां लिया, हैक्सा ब्लेड जिहड़ा उह वी आपां इंज दोहरा करके वेख्या, जदों आपां उहनूं दोहरा करांगे की होएगा, उह दोहरा नहीं होएगा, इक जगह ते जा के टुट जूगा। तीसरे नंबर ते आपां जिहड़ी इक पत्री लई होई है लोहे दी, इक छोटी जी पतली पत्री लई होई है, उहनूं आपां इंज दोहरा करके वेख्या, जदों आपां उहनूं दोहरा करके वेखांगे तां उहदे नाल की होएगा, ਉਹ ਪੱਤਰੀ ਜਿਹੜੀ ਹੈ ਜਦੋਂ ਆਪਾਂ ਉੱਤੇ ਫੋਰਸ ਹਟਾ ਦਾਂਗੇ ਮਤਲਬ ਬੰਦ ਕਰ ਦਾਂਗੇ ਦੋਹਰਾ ਕਰਨਾ ਉਹਨੂੰ, ਉਹ ਕੀ ਹੈ ਉਹ ਆਪਣੀ ਨੋਰਮਲ ਪੋਜੀਸ਼ਨ ਵਿੱਚ ਨਹੀਂ ਆਏਗੀ, ਉਹ ਥੋੜ੍ਹੀ ਜਿਹੀ ਟੇਢੀ ਹੋਏਗੀ। ਇਹ ਸਭ ਕਿਉਂ ਹੁੰਦਾ ਹੈ? ਇਹ ਸਭ ਹੁੰਦਾ ਹੈ ਇਹ ਲੋਹੇ ਦੇ ਵਿੱਚ ਜਿਹੜੇ ਆ ਗੁਣ, ਜਿਹੜੇ ਜਿਹੜੀਆਂ ਸਾਡੀਆਂ ਲੋਹ ਪਦਾਰਥ ਜਿਹੜੇ ਹੈਗੇ ਆ ਲੋਹੇ ਨਾਲ ਸੰਬੰਧਿਤ, ਉਹਦੇ ਜਿਹੜੇ ਗੁਣ ਅਲੱਗ ਅਲੱਗ ਗੁਣ ਜਿਹੜੇ ਹੁੰਦੇ, ਇਹ ਗੁਣਾਂ ਦੇ ਕਰਕੇ ਜਿਹੜਾ ਹੈ ਜਿਹੜਾ ਸਾਡਾ ਸਟੀਲ ਰੂਲ ਆ ਉਹ ਸਿੱਧਾ ਰਹਿ ਗਿਆ, ਠੀਕ ਹੈ, ਲੋਹੇ ਦੀ ਪੱਤਰੀ ਜਿਹੜੀ ਟੇਢੀ ਹੋ ਗਈ। ਤੇ ਦੂਸਰੇ ਨੰਬਰ ਤੇ ਜਿਹੜਾ ਸਾਡੇ ਕੋਲ ਜਿਹੜਾ ਇੱਕ ਬਲੇਡ ਸੀ ਲੋਹੇ ਦਾ ਬਲੇਡ ਸੀਗਾ ਉਹ ਟੁੱਟ ਗਿਆ, ਠੀਕ ਹੈ ਨਾ। ਆਪਾਂ ਇਹਦੇ ਵਿੱਚ ਅੱਜ ਲੈਕਚਰ ਵਿੱਚ ਇਹਦੇ ਸਾਰੀਆਂ ਚੀਜ਼ਾਂ ਬਾਰੇ ਡਿਸਕਸ ਕਰਾਂਗੇ ਤੇ ਹੀਟ ਟ੍ਰੀਟਮੈਂਟ ਦਾ ਦੱਸਾਂਗੇ, ਤਾਲੁਕਾਤ ਕਿੱਦਾਂ ਹੈ ਇਹਨਾਂ ਨਾਲ, ਹੀਟ ਟ੍ਰੀਟਮੈਂਟ ਦੇ ਨਾਲ ਕਿੱਦਾਂ ਆਪਾਂ ਇਹਨਾਂ ਸਾਰੀਆਂ ਚੀਜ਼ਾਂ ਦੀ ਸੈਟਿੰਗ ਜਿਹੜੀ ਕਰੀਦੀ ਹੈ। ਸਭ ਤੋਂ ਪਹਿਲਾਂ ਆਪਾਂ ਹੀਟ ਟ੍ਰੀਟਮੈਂਟ ਬਾਰੇ ਥੋੜੀ ਜਾਣਕਾਰੀ ਲੈ ਲਈਏ। ਹੀਟ ਟ੍ਰੀਟਮੈਂਟ ਇਹ ਅਜਿਹੀ ਕਿਰਿਆ ਹੈ ਜਿਸ ਵਿੱਚ ਧਾਤੂ ਜਾਂ ਮਿਸ਼ਰਤ ਧਾਤੂ ਨੂੰ ਇੱਕ ਨਿਸ਼ਚਿਤ ਤਾਪ ਤੱਕ ਗਰਮ ਕਰਦੇ ਹਾਂ, ਆਪਾਂ ਪਹਿਲਾਂ ਗਰਮ ਕਰ ਦਿੰਦੇ ਇਹਨੂੰ, ਉਸ ਤੋਂ ਬਾਅਦ ਫਿਰ ਇਹਨੂੰ ਠੰਡਾ ਕਰ ਦਿੰਦੇ। ਹੁਣ ਗਰਮ ਕਰਨ ਦੇ ਤਰੀਕੇ ਵੀ ਅਲੱਗ ਅਲੱਗ ਹੈ, ਠੰਡਾ ਕਰਨ ਦੇ ਤਰੀਕੇ ਵੀ ਅਲੱਗ ਅਲੱਗ ਹੈ, ਉਹ ਟਾਈਪ ਹੁੰਦੀਆਂ ਅੱਗੇ ਹੀਟ ਟ੍ਰੀਟਮੈਂਟ ਦੀ, ਠੀਕ ਹੈ, ਪਰ ਕਰਦੇ ਕੀ ਆ ਆਪਾਂ ਗਰਮ ਕਰਕੇ ਠੰਡਾ ਹੀ ਕਰਦੇ ਹਾਂ, ਠੀਕ ਹੈ। ਹੁਣ ਕੀ ਹੈ, ਇਸ ਪ੍ਰਕਾਰ ਇਸਦੇ ਗੁਣਾਂ ਵਿੱਚ ਲੋੜ ਅਨੁਸਾਰ ਪਰਿਵਰਤਨ ਕੀਤਾ ਜਾ ਸਕਦਾ ਹੈ, ਇਹਦੇ ਜਿਹੜੇ ਗੁਣ ਹੁੰਦੇ ਆ ਅਲੱਗ ਅਲੱਗ, ਠੀਕ ਹੈ, ਪ੍ਰੋਪਰਟੀਜ਼ ਜਿਹੜੀਆਂ ਹੁੰਦੀਆਂ ਜੀ ਉਹਦੇ ਵਿੱਚ ਆਪਾਂ ਪਰਿਵਰਤਨ ਕਰ ਸਕਦੇ ਹਾਂ ਆਪਾਂ। ਹੁਣ ਜਿਹੜੀ ਸਾਡੀ ਹੀਟ ਟ੍ਰੀਟਮੈਂਟ ਹੈ ਊਸ਼ਮਾ ਉਪਚਾਰ ਨਾਲ ਧਾਤੂਆਂ ਨੂੰ ਨਰਮ, ਕਠੋਰ, ਠੀਕ ਹੈ, ਭੰਗੁਰਤਾ ਨੂੰ ਘੱਟ ਕਰਕੇ ਟਫ ਆਦਿ ਕੀਤਾ ਜਾਂਦਾ ਹੈ, ਠੀਕ ਹੈ। ਇਹਦੇ ਵਿੱਚ ਜਿਹੜੇ ਗੁਣ ਹੁੰਦੇ ਆ ਨਰਮ, ਕਠੋਰ, ਟਫਨੈਸ ਹੁੰਦੀ ਹੈ, ਠੀਕ ਹੈ, ਹਾਰਡਨੈਸ, ਇਹ ਸਾਰੀਆਂ ਨੂੰ ਆਪਾਂ ਜਿਹੜੇ ਚੇਂਜ ਕਰ ਸਕਦੇ ਹਾਂ, ਯਾਨੀ ਕਿ ਕੋਈ ਕਠੋਰ ਚੀਜ਼ ਆ ਉਹਨੂੰ ਨਰਮ ਕਰ ਸਕਦੇ ਹਾਂ, ਨਰਮ ਚੀਜ਼ ਨੂੰ ਕਠੋਰ ਕਰ ਸਕਦੇ ਹਾਂ, ਠੀਕ ਹੈ। ਇਹ ਹੈਗਾ ਫੰਡਾ ਮੇਨ ਹੀਟ ਟ੍ਰੀਟਮੈਂਟ ਦਾ। ਨਰਮ ਕਰਨ ਨਾਲ ਮਸ਼ੀਨਿੰਗ ਕਰਨ ਦੇ ਵਿੱਚ ਆਸਾਨੀ ਹੋ ਜਾਂਦੀ ਹੈ, ਤੁਹਾਨੂੰ ਪਤਾ ਜਿਹੜੀ ਕੋਈ ਸੌਫਟ ਹੋਏਗੀ ਚੀਜ਼ ਤਾਂ ਮਸ਼ੀਨਿੰਗ ਕਰਨੀ ਸੌਖੀ ਹੋਏਗੀ, ਕਠੋਰ ਚੀਜ਼ ਜਿਹੜੀ ਹੈ ਉਹਨੂੰ ਮਸ਼ੀਨਿੰਗ ਕਰਨੀ ਔਖੀ ਹੁੰਦੀ ਹੈ। ਤੇ ਦੂਸਰੇ ਨੰਬਰ ਤੇ ਕਠੋਰ ਹੋਣ ਨਾਲ ਘੱਟ ਘਿਸਾਈ ਹੁੰਦੀ ਹੈ, ਕਈ ਚੀਜ਼ਾਂ ਹੁਣ ਸਾਨੂੰ ਸੌਫਟ ਨਹੀਂ ਜਿਹੜੀਆਂ ਚਾਹੀਦੀ ਹੁੰਦੀ, ਉਹ ਥੋੜੀਆਂ ਹਾਰਡ ਹੋਣ ਤਾਂ ਫੇਰ ਠੀਕ ਹੈ, ਜੇ ਉਹ ਸੌਫਟ ਹੋਣਗੀਆਂ ਤਾਂ ਉਹ ਰਗੜਾਈ ਜਿਹੜੀ ਹੋਈ ਜਾਣੀ, ਜਿੱਦਾਂ ਆਪਾਂ ਗੇਅਰਸ ਵਗੈਰਾ ਬਣਾਏ ਹੁੰਦੇ ਆ, ਠੀਕ ਹੈ ਨਾ, ਉੱਪਰ ਚੇਨ ਚੱਲਦੀ ਹੈ ਗੇਅਰਸ, ਜਾਂ ਗੇਅਰਸ ਗੇਅਰਸ ਆਪਸ ਵਿੱਚ ਹੀ ਮੈਸ਼ ਕਰਦੇ, ਤੇ ਉਹ ਜੇਕਰ ਸੌਫਟ ਹੋਣਗੇ ਤਾਂ ਉਹ ਜੇ ਸੌਫਟ ਹੋਏ ਤਾਂ ਸਾਰੇ ਉਹ ਹੌਲੀ ਹੌਲੀ ਘਸ ਜਾਣੇ, ਠੀਕ ਹੈ, ਇਸ ਲਈ ਉਹਨਾਂ ਨੂੰ ਹਾਰਡ ਕਰਨਾ ਜ਼ਰੂਰੀ ਹੈ। ਅੰਦਰੂਨੀ ਖਿਚਾਅ ਘੱਟ ਜਾਂ ਘੱਟ ਜਾਂ ਘਟਾਇਆ ਘੱਟ ਕੀਤਾ ਜਾ ਸਕਦਾ ਹੈ, ਸੰਰਚਨਾ ਵਿੱਚ ਸੁਧਾਰ ਹੁੰਦਾ ਹੈ, ਠੀਕ ਹੈ, ਆਪਾਂ ਇਹ ਸਾਰਾ ਜਿਹੜਾ ਸਿਸਟਮ ਜਿਹੜਾ ਹੀਟ ਟ੍ਰੀਟਮੈਂਟ ਦੇ ਨਾਲ ਜਿਹੜਾ ਕਰ ਸਕਦੇ ਹਾਂ।
ਹੁਣ ਹੀਟ ਟ੍ਰੀਟਮੈਂਟ ਉੱਤੇ ਜਾਣ ਤੋਂ ਪਹਿਲਾਂ ਆਪਾਂ ਇਹਦੀਆਂ ਜਿਹੜੀਆਂ ਪ੍ਰੋਪਰਟੀਜ਼ ਹੈਗੀਆਂ, ਠੀਕ ਹੈ, ਇਹਦੀਆਂ ਪ੍ਰੋਪਰਟੀਜ਼ ਦੇ ਬਾਰੇ ਜਾਣ ਲੈਂਦੇ ਹਾਂ ਵੀ ਜਿਹੜੀਆਂ ਮੈਟਲ ਜਿਹੜੀ ਹੁੰਦੀ ਹੈ, ਠੀਕ ਹੈ, ਕਾਰਬਨ ਮੈਟਲ, ਉਹਦੀਆਂ ਪ੍ਰੋਪਰਟੀਜ਼ ਕਿਹੜੀ ਕਿਹੜੀਆਂ ਹੁੰਦੀਆਂ, ਠੀਕ ਹੈ। ਹੁਣ ਇਹਦੀਆਂ ਸਾਡੇ ਕੋਲ ਤਿੰਨ ਟਾਈਪ ਦੀਆਂ ਪ੍ਰੋਪਰਟੀਜ਼ ਹੁੰਦੀਆਂ। ਇੱਕ ਨੰਬਰ ਤੇ ਜਿਹੜੀ ਫਿਜ਼ੀਕਲ ਪ੍ਰੋਪਰਟੀਜ਼ ਹੁੰਦੀਆਂ, ਠੀਕ ਹੈ, ਫਿਰ ਹੁੰਦੀ ਹੈ ਮਕੈਨੀਕਲ ਪ੍ਰੋਪਰਟੀਜ਼, ਉਸ ਤੋਂ ਬਾਅਦ ਕੈਮੀਕਲ ਪ੍ਰੋਪਰਟੀਜ਼। ਫਿਜ਼ੀਕਲ ਪ੍ਰੋਪਰਟੀਜ਼ ਹੁੰਦੀਆਂ ਰੰਗ ਵਗੈਰਾ, ਠੀਕ ਹੈ, ਇਹਦਾ ਰੰਗ ਰੰਗ ਤੋਂ ਹੀ ਪਤਾ ਲਗਾ ਲੈਂਦੇ ਹਾਂ, ਠੀਕ ਹੈ, ਜਿਹੜੀ ਧਾਤੂ ਜਿਹੜੀ ਹੈ ਕਿੱਦਾਂ ਦੀ ਹੈਗੀ ਹੈ। ਮਕੈਨੀਕਲ ਪ੍ਰੋਪਰਟੀਜ਼ ਹੈਗੀਆਂ ਵੀ ਉਹ ਕੋਈ ਹਾਰਡ ਹੈ ਜ਼ਿਆਦਾ ਜਾਂ ਸੌਫਟ ਹੈ, ਠੀਕ ਹੈ, ਇਹ ਚੀਜ਼ਾਂ ਦੇ ਬਾਰੇ ਅਸੀਂ ਸਾਰਾ ਹੁਣ ਡਿਸਕਸ ਕਰਦੇ ਹਾਂ ਇਹਦੇ ਬਾਰੇ। ਸਭ ਤੋਂ ਪਹਿਲਾਂ ਆਪਾਂ ਫਿਜ਼ੀਕਲ ਪ੍ਰੋਪਰਟੀਜ਼ ਜਿਹੜੀਆਂ ਦੇਖਦੇ ਹਾਂ। ਹੁਣ ਫਿਜ਼ੀਕਲ ਪ੍ਰੋਪਰਟੀਜ਼ ਕੀ ਹੈਗੀਆਂ? ਧਾਤੂਆਂ ਦੇ ਭੌਤਿਕ ਗੁਣ ਅਜਿਹੇ ਗੁਣ ਹਨ ਜਿਨ੍ਹਾਂ ਨੂੰ ਅਸੀਂ ਸਧਾਰਨ ਰੂਪ ਵਿੱਚ ਦੇਖ ਕੇ ਜਾਂਚ ਕਰਕੇ ਪਤਾ ਕਰ ਸਕਦੇ ਹਾਂ, ਠੀਕ ਹੈ ਨਾ। ਇੱਕ ਆਮ ਜਿਹੜੇ ਦੇਖ ਕੇ ਹੀ ਆਪਾਂ ਜਿਹਨਾਂ ਦਾ ਪਤਾ ਲਗਾ ਸਕਦੇ ਹਾਂ, ਠੀਕ ਹੈ, ਜਾਂ ਥੋੜ੍ਹਾ ਜਿਹਾ ਫੜ ਕੇ ਜਿੱਦਾਂ ਸਟ੍ਰਾਈਕ ਕਰਕੇ ਆਪਾਂ ਪਤਾ ਲਗਾ ਸਕਦੇ ਹਾਂ ਉਹ ਚੀਜ਼ਾਂ, ਉਹ ਫਿਜ਼ੀਕਲ ਪ੍ਰੋਪਰਟੀਜ਼ ਹੁੰਦੀਆਂ ਨੇ। ਹੁਣ ਧਾਤੂਆਂ ਦੇ ਭੌਤਿਕ ਗੁਣ ਕਿਹੜੇ ਕਿਹੜੇ ਹੁੰਦੇ ਆਪਾਂ ਸ਼ੁਰੂਆਤ ਕਰਦੇ ਹਾਂ ਪਹਿਲਾਂ। ਨੰਬਰ ਇੱਕ ਤੇ ਹੈਗਾ ਕਲਰ, ਰੰਗ ਜਿਹੜਾ ਹੁੰਦਾ। ਰੰਗ ਨੂੰ ਦੇਖ ਕੇ ਅਸੀਂ ਆਸਾਨੀ ਨਾਲ ਧਾਤੂਆਂ ਨੂੰ ਪਹਿਚਾਣ ਸਕਦੇ ਹਾਂ। ਹਰ ਇੱਕ ਧਾਤੂ ਦਾ ਆਪਣਾ ਅਲੱਗ ਰੰਗ ਹੁੰਦਾ ਹੈ, ਜਿੱਦਾਂ ਲੋਹੇ ਦਾ ਰੰਗ ਜਿਹੜਾ ਹੈ ਸਲੇਟੀ ਕਾਲਾ ਹੁੰਦਾ ਹੈ, ਠੀਕ ਹੈ, ਯਾਨੀ ਕਿ ਤੁਹਾਨੂੰ ਪਤਾ ਹੀ ਹੈ ਲੋਹੇ ਦਾ ਰੰਗ ਕਿੱਦਾਂ ਹੁੰਦਾ, ਥੋੜ੍ਹਾ ਬਲੈਕ ਜਿਹੇ ਕਲਰ ਦਾ ਹੁੰਦਾ ਲੋਹਾ। ਚਾਂਦੀ ਜਿਹੜੀ ਉਹ ਵਾਈਟ ਕਲਰ ਦੀ ਹੁੰਦੀ ਹੈ। ਹੁਣ ਤੁਸੀਂ ਜੇ ਐਗਜ਼ਾਮਪਲ ਦੇਖਣੀ ਹੋਵੇ, ਆਪਾਂ ਸੁਨਿਆਰੇ ਦੀ ਦੁਕਾਨ ਤੇ ਜਾਂਦੇ ਹਾਂ, ਸੁਨਿਆਰੇ ਨੇ ਕੀ ਹੈ ਸਾਡੇ ਸਾਹਮਣੇ ਇੱਦਾਂ ਅਲੱਗ ਅਲੱਗ ਆਭੂਸ਼ਣ ਜਿਹੜੇ ਰੱਖੇ ਹੁੰਦੇ, ਉਹਨੂੰ ਆਪਾਂ ਦੇਖ ਕੇ ਅੰਦਾਜ਼ਾ ਲਗਾ ਸਕਦੇ ਹਾਂ ਵੀ ਇਹ ਸੋਨੇ ਦਾ ਹੈ, ਇਹ ਚਾਂਦੀ ਦੇ ਹੈ। ਉਹਦਾ ਕਾਰਨ ਕੀ ਹੈ? ਉਹਦਾ ਕਾਰਨ ਇਹ ਹੈ ਕਿ ਚਾਂਦੀ ਦਾ ਤੇ ਸੋਨੇ ਦਾ ਦੋਨਾਂ ਦਾ ਰੰਗ ਜਿਹੜਾ ਅਲੱਗ ਅਲੱਗ ਹੁੰਦਾ ਹੈ, ਠੀਕ ਹੈ, ਉਸ ਤੋਂ ਹੀ ਅਸੀਂ ਅੰਦਾਜ਼ਾ ਲਗਾ ਸਕਦੇ ਹਾਂ। ਹੁਣ ਦੂਸਰੇ ਨੰਬਰ ਤੇ ਆ ਗਈ ਹੈ ਬਣਾਵਟ, ਠੀਕ ਹੈ, ਸਟਰਕਚਰ ਇਹਦੀ ਜਿਹੜੀ। ਹੁਣ ਬਣਾਵਟ ਤੋਂ ਅਰਥ ਹੁੰਦਾ ਹੈ ਵੀ ਜਿਹੜਾ ਧਾਤੂਆਂ ਦੇ ਕਣਾਂ ਦੀ ਸੰਰਚਨਾ, ਜਿਹੜੀ ਇਹਨਾਂ ਦੀ ਮੋਲੀਕੂਲਰ ਸਟਰਕਚਰ ਹੁੰਦੀ ਹੈ, ਜਿਹੜੀ ਅਸਲ ਵਿੱਚ ਕੀ ਹੈ, ਜਿੱਦਾਂ ਹੁਣ ਆਪਾਂ ਰੇਤ ਜਿਹੜੀ ਹੈ, ਰੇਤ ਇਕੱਠੀ ਕਰ ਲਈ ਹੈ, ਠੀਕ ਹੈ, ਥੋੜੀ ਗਿੱਲੀ ਕਰਕੇ ਤਾਂ ਇਕੱਠੀ ਕਰ ਲਈ ਹੈ, ਰੇਤ ਦੇ ਛੋਟੇ ਛੋਟੇ ਕਣ ਹੁੰਦੇ ਨਾ, ਉਹ ਕਣ ਇਕੱਠੇ ਹੋ ਕੇ ਤਾਂ ਦੇਖਿਓ ਗਿੱਲੀ ਕਰਨ ਤੋਂ ਥੋੜਾ ਸੁੱਕਣ ਤੋਂ ਬਾਅਦ ਥੋੜੀ ਦੇਰ ਲਈ ਉਹ ਇੱਕ ਗੋਲਾ ਜਿਹਾ ਬਣ ਜਾਊਗਾ। ਹੁਣ ਉਹ ਕੀ ਚੀਜ਼ ਹੈ? ਉਹ ਚੀਜ਼ ਹੈਗੀ ਹੈ ਵੀ ਮੋਲੀਕਿਊਲ ਜਿਹੜੇ ਹੈਗੇ ਆ, ਮੋਲੀਕਿਊਲ ਜਿਹੜੇ ਆਪਸ ਵਿੱਚ ਜੁੜੇ ਹੋਏ ਆ, ਠੀਕ ਹੈ, ਜਦੋਂ ਆਪਸ ਵਿੱਚ ਮੋਲੀਕਿਊਲ ਜੁੜੇ ਹੋਏ ਆ ਤਾਂ ਉਹ ਇੱਕ ਚੀਜ਼ ਜਿਹੜੀ ਤਿਆਰ ਕਰਦੇ ਆ, ਠੀਕ ਹੈ। ਹੁਣ ਇਸ ਵਿੱਚ ਕੀ ਚੀਜ਼ ਹੈ? ਇਹਦੇ ਵਿੱਚ ਵੀ ਜਿਹੜੀ ਧਾਤੂ ਜਿਹੜੀ ਹੈਗੀ ਹੈ ਇਹ, ਠੀਕ ਹੈ, ਇਹਦੇ ਵਿੱਚ ਵੀ ਛੋਟੇ ਛੋਟੇ ਮੋਲੀਕਿਊਲ ਹੁੰਦੇ ਆ ਜਿਹੜੇ ਆਪਸ ਵਿੱਚ ਜੁੜੇ ਹੁੰਦੇ ਆ, ਆਪਸ ਵਿੱਚ ਜੁੜ ਕੇ ਤਾਂ ਉਸ ਇੱਕ ਪ੍ਰੋਡਕਟ ਜਿਹੜਾ ਤਿਆਰ ਕਰਦੇ ਆ, ਕੰਪਲੀਟ ਪ੍ਰੋਡਕਟ। ਹੁਣ ਉਹ ਮੋਲੀਕਿਊਲ ਦੀ ਸੰਰਚਨਾ ਜਿਹੜੀ ਕਿੱਦਾਂ ਦੀ ਹੈ, ਠੀਕ ਹੈ, ਉਹ ਬਿਲਕੁਲ ਨੇੜੇ ਨੇੜੇ ਹੈ, ਕਲੋਜ਼ਲੀ ਹੈਗੇ ਆ, ਠੀਕ ਹੈ, ਪੈਕਡ ਹੈਗੇ ਜਾਂ ਥੋੜ੍ਹੇ ਹਟਵੇਂ ਹਟਵੇਂ ਹੈਗੇ, ਯਾਨੀ ਕਿ ਥੋੜ੍ਹੇ ਚੁਰਪੁਰੇ ਟਾਈਪ ਦੇ ਜਿਹੜੇ ਹੈਗੇ। ਇਹ ਚੀਜ਼ ਕੀ ਹੈ? ਇਹ ਚੀਜ਼ ਅੱਗੇ ਉਹਦੀ ਜਿਹੜੀ ਸਟਰੈਂਥ ਜਿਹੜੀ ਹੈ ਉਹਦੇ ਨਾਲ ਸੰਬੰਧਿਤ ਹੈਗੀ ਹੈ, ਠੀਕ ਹੈ। ਜਿਹੜੇ ਤਾਂ ਜ਼ਿਆਦਾ ਟਾਈਟ ਹੋਣਗੇ ਉਹ ਥੋੜ੍ਹੀ ਹਾਰਡ ਹੋਏਗੀ ਚੀਜ਼, ਜਿਹੜੇ ਥੋੜ੍ਹੇ ਸੋਫਟ ਮਤਲਬ ਥੋੜ੍ਹੇ ਪਰਾਂ ਪਰਾਂ ਕਣ ਜਿਹੜੇ ਇੰਨੇ ਜ਼ਿਆਦਾ ਟਾਈਟਲੀ ਨਹੀਂ ਹੋਣਗੇ ਪੈਕ, ਉਹ ਕੀ ਹੈ ਸਾਡੇ ਕੋਲ ਉਹ ਨੋਰਮਲ ਹੋਣੀ ਹੈ, ਠੀਕ ਹੈ, ਉਹ ਇੰਨੀ ਜ਼ਿਆਦਾ ਹਾਰਡ ਨਹੀਂ ਹੋਣੀ। ਅੱਗੇ ਸਾਡੇ ਕੋਲ ਆ ਜਾਂਦਾ ਹੈ ਇਹਦਾ ਪਗਲਾਓਪਨ, ਯਾਨੀ ਕਿ ਫਿਜ਼ੀਬਿਲਿਟੀ। ਹੁਣ ਤੁਹਾਨੂੰ ਪਤਾ ਹੈ ਜਿਹੜੀਆਂ ਸਾਡੇ ਕੋਲ ਧਾਤੂਆਂ ਹੁੰਦੀਆਂ ਹੈ, ਅਲੱਗ ਅਲੱਗ ਧਾਤੂਆਂ ਜਿਹੜੀਆਂ ਹੈ ਉਹਨਾਂ ਦਾ ਪਗਲਾਓ ਦਰਜਾ ਜਿਹੜਾ ਅਲੱਗ ਅਲੱਗ ਹੁੰਦਾ ਹੈ, ਠੀਕ ਹੈ। ਕੁਝ ਕੀ ਹੁੰਦੀਆਂ ਹੈ, ਕੁਝ ਜਿਹੜੀਆਂ ਘੱਟ ਜਿਹੜੇ ਟੈਂਪਰੇਚਰ ਦੇ ਉੱਤੇ ਜਿਹੜੀਆਂ ਪਿਘਲਣੀਆਂ ਸ਼ੁਰੂ ਹੋ ਜਾਂਦੀਆਂ, ਠੀਕ ਹੈ, ਤੇ ਕੁਝ ਜਿਹੜੀਆਂ ਉਹਨਾਂ ਨੂੰ ਪਘਲਾਉਣ ਲਈ ਜਿਹੜਾ ਬਹੁਤ ਜ਼ਿਆਦਾ ਜਿਹੜਾ ਟੈਂਪਰੇਚਰ ਚਾਹੀਦਾ ਹੁੰਦਾ। ਹੁਣ ਜਿੱਦਾਂ ਉਹਨਾਂ ਨੇ ਐਗਜ਼ਾਮਪਲ ਇੱਕ ਦੱਸੀ ਹੋਈ ਆ, ਕਹਿੰਦੇ ਲੋਹਾ ਜਿਹੜਾ ਹੈ ਚਾਂਦੀ ਦੀ ਬਜਾਏ ਉੱਚ ਤਾਪ ਤੇ ਪਿਘਲਦਾ ਹੈ। ਚਾਂਦੀ ਲੋਹਾ ਜਿਹੜਾ ਹੈ ਉਹਦੇ ਲਈ ਵੱਡੀ ਵੱਡੀਆਂ ਭੱਠੀਆਂ ਲਗਾਈਆਂ ਹੁੰਦੀਆਂ, ਠੀਕ ਹੈ ਨਾ, ਉਹਦੇ ਭੱਠੀ ਦੇ ਵਿੱਚ ਉਹਨੂੰ ਗਰਮ ਕਰਕੇ ਤਾਂ ਫਿਰ ਲੋਹਾ ਜਿਹੜਾ ਕਰਦੇ ਆ, ਜਿੱਥੇ ਕਾਸਟਿੰਗ ਵਗੈਰਾ ਹੁੰਦੀ ਹੈ, ਠੀਕ ਹੈ, ਉੱਥੇ। ਤੇ ਚਾਂਦੀ ਜਿਹੜੀ ਹੈ ਤੁਸੀਂ ਆਮ ਦੇਖ ਸਕਦੇ ਹੋ ਵੀ ਚਾਂਦੀ ਜਿਹੜੀ ਹੈ ਸਾਡੇ ਕੋਲ ਆਪਣੇ ਜਿਹੜੇ ਹੁੰਦੇ ਆ ਸੁਨਿਆਰੇ, ਜਿਹੜੇ ਸੁਨਿਆਰਿਆਂ ਕੋਲ ਜਿਹੜੀ ਚਾਂਦੀ ਪਈ ਹੁੰਦੀ ਹੈ, ਠੀਕ ਹੈ, ਸੁਨਿਆਰੇ ਜਿਹੜੇ ਆ ਉੱਥੇ ਪਘੜਾ ਲੈਂਦੇ ਛੋਟੇ ਜਿਹੇ ਓਵਨ ਦੇ ਵਿੱਚ ਹੀ ਉਹਨੂੰ। ਇਸ ਲਈ ਕੀ ਹੈ, ਚਾਂਦੀ ਨੂੰ ਪਘਲਾਉਣ ਲਈ ਘੱਟ ਟੈਂਪਰੇਚਰ ਚਾਹੀਦਾ, ਲੋਹੇ ਨੂੰ ਪਘਲਾਉਣ ਲਈ ਜ਼ਿਆਦਾ ਟੈਂਪਰੇਚਰ ਚਾਹੀਦਾ ਹੈ, ਠੀਕ ਹੈ, ਇਹ ਵੀ ਉਹਦਾ ਇੱਕ ਗੁਣ ਹੁੰਦਾ ਹੈ। ਆਪਾਂ ਕੋਈ ਆਈਟਮ ਸਾਨੂੰ ਦੇ ਦਿੱਤੀ ਹੈ, ਸਾਨੂੰ ਪਤਾ ਹੋਣਾ ਚਾਹੀਦਾ ਵੀ ਇਹਦੇ ਕਿੰਨਾ ਪਘਲਾਓ ਦਰਜਾ ਜਿਹੜਾ ਕਿੰਨਾ ਹੈਗਾ। ਅਗਲਾ ਪੁਆਇੰਟ ਸਾਡਾ ਹੈਗਾ ਹੈ ਡੈਂਸਿਟੀ, ਠੀਕ ਹੈ। ਡੈਂਸਿਟੀ ਹੁੰਦਾ ਹੈ ਵੀ ਜਿਹੜਾ ਉਹਦਾ ਇੱਕ ਜਿਹੜੀ ਪ੍ਰਤੀ ਇਕਾਈ ਆਇਤਨ ਜਿਹੜੀ ਹੈ ਉਹਦਾ ਭਾਰ ਜਿਹੜਾ ਹੈ ਉਹਨੂੰ ਘਣਤਵ ਕਹਿੰਦੇ ਆ, ਯਾਨੀ ਕਿ ਪ੍ਰਤੀ ਇਕਾਈ ਜਿਹੜਾ ਆਇਤਨ ਦਾ ਭਾਰ ਕਿੰਨਾ ਹੈਗਾ ਹੈ। ਆਪਾਂ ਹੁਣ ਅਲੱਗ ਅਲੱਗ ਜਿਹੜੀਆਂ ਚੀਜ਼ਾਂ ਜਿਹੜੀਆਂ ਹੁੰਦੀਆਂ ਹੈ ਉਹਨਾਂ ਦਾ ਭਾਰ ਜਿਹੜਾ ਹੈ ਅਲੱਗ ਅਲੱਗ ਹੁੰਦਾ ਹੈ, ਠੀਕ ਹੈ, ਯਾਨੀ ਕਿ ਉਹਨਾਂ ਦੀ ਡੈਂਸਿਟੀ ਜਿਹੜੀ ਅਲੱਗ ਅਲੱਗ ਹੁੰਦੀ ਹੈ। ਡੈਂਸਿਟੀ ਯਾਨੀ ਕਿ ਸੰਘਣਾਪਣ ਜਿਹੜਾ ਹੁੰਦਾ ਹੈ, ਠੀਕ ਹੈ, ਉਹ ਅਲੱਗ ਅਲੱਗ ਹੁੰਦਾ ਹੈ।
ਜਿੱਦਾਂ ਮੈਂ ਮੋਲੀਕਿਊਲ ਦੇ ਬਾਰੇ ਵੀ ਦੱਸਿਆ, ਮੋਲੀਕਿਊਲ ਜਿਹੜੇ ਕਈਆਂ ਦੇ ਟਾਈਟਲੀ ਪੈਕਡ ਹੁੰਦੇ ਆ, ਕਈਆਂ ਦੇ ਥੋੜੇ ਮਤਲਬ ਹਲਕੇ ਹਲਕੇ ਜ਼ਿਆਦਾ ਟਾਈਟਲੀ ਪੈਕਡ ਨਹੀਂ ਹੁੰਦੇ। ਉਹਨਾਂ ਨੇ ਅੱਗੇ ਐਗਜ਼ਾਮਪਲ ਵੀ ਦੱਸੀ ਹੋਈ ਹੈ ਅੱਗੇ। ਹੁਣ ਐਗਜ਼ਾਮਪਲ ਕੀ ਹੈ, ਐਗਜ਼ਾਮਪਲ ਹੈਗੀ ਹੈ ਵੀ ਤਾਂਬੇ ਦਾ ਜਿਹੜਾ ਘਣਤਵ ਹੈਗਾ ਐਲਮੀਨੀਅਮ ਦੀ ਤੁਲਨਾ ਨਾਲੋਂ ਜ਼ਿਆਦਾ ਹੁੰਦਾ ਹੈ। ਯਾਨੀ ਕਿ ਤਾਂਬਾ ਜਿਹੜਾ ਹੈ ਐਲਮੀਨੀਅਮ ਦੇ ਬਜਾਏ ਜ਼ਿਆਦਾ ਭਾਰਾ ਹੁੰਦਾ। ਐਲਮੀਨੀਅਮ ਦੇਖੋ ਬਿਲਕੁਲ ਹਲਕਾ ਹੁੰਦਾ ਹੈ। ਆਪਾਂ ਜਿਹੜੇ ਆ ਐਰੋਪਲੇਨ ਬਣਾਉਂਦੇ ਹਾਂ ਇਹਦੇ ਵਿੱਚ ਐਲਮੀਨੀਅਮ ਵਰਤਦੇ ਜ਼ਿਆਦਾਤਰ, ਕਿਉਂਕਿ ਉਹਦਾ ਭਾਰ ਘੱਟ ਹੁੰਦਾ ਹੈ, ਸਾਡੀ ਜਿਹੜੀ ਪਾਵਰ ਜਿਹੜੀ ਘੱਟ ਲੱਗੇਗੀ, ਠੀਕ ਹੈ, ਉਹਦੀ ਐਨਰਜੀ ਜਿਹੜੀ ਲੱਗਣੀ। ਉਸ ਤੋਂ ਅੱਗੇ ਜੇਕਰ ਆਪਾਂ ਚਲੀਏ, ਸਾਡੇ ਕੋਲ ਹੁੰਦੀ ਹੈ ਅਗਲਾ ਹੈਗਾ ਇਲੈਕਟ੍ਰੀਕਲ ਕੰਡਕਟੀਵਿਟੀ। ਹੁਣ ਜਿਹੜੀਆਂ ਦੱਸਿਆ ਗਿਆ ਵੀ ਲਗਭਗ ਸਾਰੀਆਂ ਧਾਤੂਆਂ ਵਿੱਚੋਂ ਜਿਹੜੀ ਹੈ ਬਿਜਲੀ ਗੁਜ਼ਰ ਜਾਂਦੀ ਹੈ, ਠੀਕ ਹੈ, ਪਰ ਕੁਝ ਧਾਤੂਆਂ ਹੁੰਦੀਆਂ ਉਹ ਚੰਗੀਆਂ, ਮਤਲਬ ਉਹਦੀ ਕੰਡਕਟੀਵਿਟੀ ਵਧੀਆ ਹੁੰਦੀ ਹੈ, ਕਈਆਂ ਦੀ ਕੰਡਕਟੀਵਿਟੀ ਜਿਹੜੀ ਘੱਟ ਹੁੰਦੀ ਹੈ, ਠੀਕ ਹੈ, ਚੰਗੀਆਂ ਜਿਹੜੀਆਂ ਚਾਲਕ ਨਹੀਂ ਹੁੰਦੀਆਂ, ਕਈ ਚੰਗੀਆਂ ਚਾਲਕ ਹੁੰਦੀਆਂ, ਕਈ ਚੰਗੀਆਂ ਚਾਲਕ ਨਹੀਂ ਹੁੰਦੀਆਂ, ਠੀਕ ਹੈ, ਕਈਆਂ ਦੇ ਵਿੱਚ ਜਿਹੜਾ ਜਿਹੜਾ ਸਾਡੇ ਕੋਲ ਕਰੰਟ ਜਿਹੜਾ ਹੈ ਉਹ ਚੰਗੀ ਤਰ੍ਹਾਂ ਪਾਸ ਨਹੀਂ ਕਰਦਾ, ਠੀਕ ਹੈ। ਸਾਡੇ ਕੋਲ ਅਗਲਾ ਜਿਹੜਾ ਹੈਗਾ ਉਹ ਹੈਗਾ ਸਾਡੇ ਕੋਲ ਊਸ਼ਮਾ ਚਾਲਕਤਾ, ਯਾਨੀ ਕਿ ਥਰਮਲ ਕੰਡਕਟੀਵਿਟੀ। ਹਰ ਇੱਕ ਧਾਤੂ ਵਿੱਚੋਂ ਊਸ਼ਮਾ ਗੁਜ਼ਾਰੀ ਜਾ ਸਕਦੀ ਹੈ, ਇਹ ਗੁਣ ਊਸ਼ਮਾ ਚਾਲਕ ਕਹਲਾਉਂਦਾ ਹੈ, ਠੀਕ ਹੈ। ਇਹਦੇ ਵਿੱਚ ਵੀ ਕਈ ਸਿਸਟਮ ਇੱਦਾਂ ਦੇ ਹੈਗੇ ਜਿੱਦਾਂ ਉੱਪਰਲੇ ਵਿੱਚ ਹੀਗਾ, ਕਈਆਂ ਦੇ ਵਿੱਚ ਜਿਹੜਾ ਹੈ ਹੌਲੀ ਹੌਲੀ ਜਿਹੜੀ ਜਿਹੜੀ ਹੀਟ ਜਿਹੜੀ ਟ੍ਰਾਂਸਫਰ ਹੁੰਦੀ ਹੈ। ਇੱਕ ਹੁਣ ਚਮਚ ਹੈ ਨਾ, ਇੱਕ ਦੇਖੋ ਚਾਹ ਦਾ ਕੱਪ ਹੈ, ਚਾਹ ਦਾ ਕੱਪ, ਚਾਹ ਯਾਨੀ ਕਿ ਗਰਮ ਹੈ, ਅਤੇ ਉਹਦੇ ਵਿੱਚ ਆਪਾਂ ਇੱਕ ਚਮਚ ਪਾਤਾ, ਠੀਕ ਹੈ। ਚਮਚ ਕੀ ਹੈ, ਹੁਣ ਉਹਦਾ ਚਮਚ ਦਾ ਜਿਹੜਾ ਹੇਠ ਸਿਰਾ ਜਿਹੜਾ ਅੰਦਰ ਚਲ ਗਿਆ ਚਾਹ ਦੇ, ਉਹ ਤਾਂ ਉਹਦਾ ਗਰਮ ਹੋ ਜਾਣਾ, ਅਤੇ ਬਾਕੀ ਸਿਰਾ ਜਿਹੜਾ ਉਹ ਠੰਡਾ ਹੈ ਫਿਲਹਾਲ। ਪਰ ਕੀ ਹੈ, ਚਾਹ ਜੇ ਗਰਮ ਜ਼ਿਆਦਾ ਹੋਊਗੀ ਤਾਂ ਹੌਲੀ ਹੌਲੀ ਉਹ ਹੀਟ ਜਿਹੜੀ ਉੱਪਰ ਤੱਕ ਪਜਾ ਦੇਊਗੀ, ਸਾਡੀਆਂ ਉਂਗਲਾਂ ਤੱਕ ਜਿਹੜੀ ਹੈ ਹੀਟ ਪਹੁੰਚ ਜੂਗੀ, ਠੀਕ ਹੈ ਨਾ। ਯਾਨੀ ਕਿ ਕੀ ਹੈ, ਇਹਨੂੰ ਥਰਮਲ ਕੰਡਕਟੀਵਿਟੀ ਕਹਿੰਦੇ, ਯਾਨੀ ਕਿ ਜਿਹੜੀ ਹੀਟ ਜਿਹੜੀ ਤੁਰਦੀ ਹੈ ਉਹ ਵੀ ਕਿਸੇ ਵੀ ਧਾਤੂ ਦੇ ਵਿੱਚ। ਹੁਣ ਕਈਆਂ ਦੇ ਵਿੱਚ ਜ਼ਿਆਦਾ ਚੱਲਦੀ ਹੈ, ਸਪੀਡ ਨਾਲ ਚੱਲ ਜਾਂਦੀ ਹੈ, ਠੀਕ ਹੈ। ਤੁਸੀਂ ਆ ਨੋਰਮਲੀ ਜਿਹੜੀ ਪਿੱਤਲ ਵਗੈਰਾ ਦੇਖ ਲਓ, ਉਹਦੇ ਵਿੱਚ ਜਲਦੀ ਸਪੀਡ ਨਾਲ ਜਿਹੜੀ ਹੈ ਚੱਲਦੀ ਹੈ, ਤਾਂ ਨੋਰਮਲ ਜਿਹੜਾ ਲੋਹਾ ਹੈਗਾ ਉਹਦੇ ਵਿੱਚ ਹੌਲੀ ਹੌਲੀ ਚੱਲਦੀ ਹੈ, ਠੀਕ ਹੈ, ਜਿੱਦਾਂ ਚਮਚ ਵਗੈਰਾ ਜਿਹੜੇ ਬਣਾਏ ਹੁੰਦੇ ਆਪਾਂ। ਉਸ ਤੋਂ ਬਾਅਦ ਹੈਗਾ ਇਹਦਾ ਅਗਲਾ ਜਿਹੜਾ ਪੋਰਸ਼ਨ, ਉਹ ਹੈਗਾ ਹੈ ਚੁੰਬਕਤਾ, ਠੀਕ ਹੈ, ਯਾਨੀ ਮੈਗਨੇਟਿਜ਼ਮ। ਹੁਣ ਕੀ ਹੈ, ਸਾਡੇ ਇੱਥੇ ਜਿੰਨੀਆਂ ਵੀ ਹੁੰਦੀਆਂ ਧਾਤੂਆਂ ਜਿਹੜੀਆਂ ਹੁੰਦੀਆਂ, ਠੀਕ ਹੈ, ਉਹ ਲੋਹੇ ਨਾਲ ਆਕਰਸ਼ਿਤ ਹੋ ਜਾਂਦੀਆਂ ਕੁਛ ਜਿਹੜੀਆਂ ਧਾਤੂਆਂ ਹੁੰਦੀਆਂ, ਠੀਕ ਹੈ। ਜਿਹੜੀਆਂ ਅਲੋਹ ਧਾਤੂਆਂ ਹੁੰਦੀਆਂ ਉਹ ਆਕਰਸ਼ਿਤ ਵੀ ਹੁੰਦੀਆਂ, ਯਾਨੀ ਕਿ ਕਈ ਚੀਜ਼ਾਂ ਇੱਦਾਂ ਦੀਆਂ ਹੈ ਲੋਹਾ ਜਿਹੜਾ ਉਹਨੂੰ ਚੁੰਬਕ ਜਿਹੜੀ ਖਿੱਚਦੀ ਆ ਉਹਨੂੰ, ਠੀਕ ਹੈ, ਅਤੇ ਕੁਝ ਨੂੰ ਜਿਹੜੀ ਚੁੰਬਕ ਨਹੀਂ ਖਿੱਚਦੀ ਹੁੰਦੀਆਂ ਧਾਤੂਆਂ ਹੀ ਆ ਉਹ ਸਾਰੀਆਂ, ਠੀਕ ਹੈ। ਇਹ ਉਹਦੇ ਵਿੱਚ ਗੁਣ ਹੁੰਦਾ, ਉਹਦਾ ਇੱਕ ਫਿਜੀਕਲ ਪ੍ਰੋਪਰਟੀ ਹੁੰਦੀ ਹੈ ਉਹਦੇ ਵਿੱਚ, ਵੀ ਉਹ ਚੁੰਬਕ ਤੋਂ ਆਕਰਸ਼ਿਤ ਹੁੰਦੀ ਹੈ ਜਾਂ ਨਹੀਂ ਹੁੰਦੀ, ਠੀਕ ਹੈ। ਹੁਣ ਅੱਗੇ ਆਪਾਂ ਆ ਜਾਂਦੇ ਹੁਣ ਮਕੈਨੀਕਲ ਪ੍ਰੋਪਰਟੀਜ਼ ਦੇ ਵਿੱਚ, ਠੀਕ ਹੈ। ਮਕੈਨੀਕਲ ਪ੍ਰੋਪਰਟੀ ਦੇ ਵਿੱਚ ਸਭ ਤੋਂ ਪਹਿਲਾਂ ਮਕੈਨੀਕਲ ਪ੍ਰੋਪਰਟੀਜ਼ ਹੁੰਦੀਆਂ ਕੀ ਹੈ, ਧਾਤੂਆਂ 'ਤੇ ਬਲ ਲਗਾਉਣ ਨਾਲ ਉਹਨਾਂ ਵਿੱਚ ਪਰਿਵਰਤਨ ਹੋਵੇ ਤਾਂ ਅਜਿਹੇ ਗੁਣ ਯਾਂਤਰਿਕ ਗੁਣ ਕਹਾਉਂਦੇ ਹਨ। ਆਪਾਂ ਜਿਹੜੇ ਫੋਰਸ ਲਗਾਈ ਹੈ ਤਾਂ ਉਹਦੇ ਵਿੱਚ ਕੋਈ ਨਾ ਕੋਈ ਉਹਦੇ ਵਿੱਚ ਪਰਿਵਰਤਨ ਆ ਗਿਆ, ਠੀਕ ਹੈ, ਕਿਸੇ ਵੀ ਸਾਡੇ ਪੀਸ ਵਰਕ ਪੀਸ ਜਿਹੜਾ ਹੈਗਾ ਉਹਦੇ ਵਿੱਚ, ਉਹਨੂੰ ਆਪਾਂ ਕੀ ਕਹਿੰਦੇ ਹਾਂ, ਉਹਦਾ ਉਸ ਪ੍ਰੋਪਰਟੀ ਨੂੰ ਕੀ ਕਹੀਦਾ ਆਪਾਂ, ਮਕੈਨੀਕਲ ਪ੍ਰੋਪਰਟੀ। ਹੁਣ ਮਕੈਨੀਕਲ ਪ੍ਰੋਪਰਟੀ ਜਿਹੜੀਆਂ ਇਹ ਕਿੰਨੇ ਤਰ੍ਹਾਂ ਦੀਆਂ ਹੁੰਦੀਆਂ, ਇੱਕ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਇਲਾਸਟਿਕਸਿਟੀ ਦੀ, ਠੀਕ ਹੈ, ਲਚੀਲਾਪਣ ਜਿਹਨੂੰ ਕਹਿੰਦੇ ਆਪਾਂ। ਇਹਦੇ ਵਿੱਚ ਡਾਇਰੈਕਟ ਇਹਦਾ ਹੈਗਾ ਹੈ, ਜਿੱਦਾਂ ਆਪਾਂ ਕਿਸੇ ਚੀਜ਼ ਨੂੰ ਡਿਫੋਰਮ ਕੀਤਾ, ਯਾਨੀ ਕਿ ਜਿੱਦਾਂ ਸਾਡੇ ਕੋਲ ਇੱਕ ਸਟੀਲ ਦਾ ਫੁੱਟਾ ਸੀਗਾ, ਸਟੀਲ ਰੂਲ ਸੀਗਾ, ਸਟੀਲ ਰੂਲ ਦੇ ਉੱਤੇ ਕੀ ਆ, ਆਪਾਂ ਫੋਰਸ ਲਗਾਈ ਇੱਕ ਸਾਈਡ, ਜਦੋਂ ਆਪਾਂ ਫੋਰਸ ਲਗਾਈ ਤਾਂ ਉਹ ਬਿਲਕੁਲ ਡਿਫਲੈਕਟ ਹੋ ਗਿਆ ਜਿੱਧਰ ਨੂੰ ਆਪਾਂ ਫੋਰਸ ਲਗਾਈ, ਪਰ ਜਦੋਂ ਆਪਾਂ ਫੋਰਸ ਰਿਮੂਵ ਕੀਤੀ ਉਹ ਆਪਣੀ ਨੋਰਮਲ ਕੰਡੀਸ਼ਨ ਦੇ ਵਿੱਚ ਆ ਗਿਆ, ਠੀਕ ਹੈ। ਇਸ ਪ੍ਰੋਪਰਟੀ ਨੂੰ ਆਪਾਂ ਇਲਾਸਟਿਕਸਿਟੀ ਕਹਿੰਦੇ ਹਾਂ, ਠੀਕ ਹੈ। ਜਦੋਂ ਜੇਕਰ ਕਿਸੇ ਧਾਤੂ 'ਤੇ ਬਲ ਲਗਾਇਆ ਜਾਏ ਅਤੇ ਉਸਦੇ ਆਕਾਰ ਵਿੱਚ ਪਰਿਵਰਤਨ ਹੋ ਜਾਏ, ਬਲ ਹਟਾਉਣ 'ਤੇ ਧਾਤੂ ਆਪਣੇ ਮੂਲ ਆਕਾਰ ਵਿੱਚ ਆ ਜਾਵੇ, ਤਾਂ ਇਸ ਗੁਣ ਨੂੰ ਲਚੀਲਾਪਣ ਕਹਿੰਦੇ, ਯਾਨੀ ਕਿ ਇਲਾਸਟਿਕਸਿਟੀ ਕਹਿੰਦੇ, ਠੀਕ ਹੈ, ਇਹ ਉਹਦੀ ਪ੍ਰੋਪਰਟੀ ਹੁੰਦੀ ਹੈ। ਹੁਣ ਉਸ ਤੋਂ ਅੱਗੇ ਇਸ ਇਲਾਸਟਿਕਸਿਟੀ ਤੋਂ ਅੱਗੇ ਓਪੋਜਿਟ ਹੁੰਦੀ ਹੈ ਪਲਾਸਟਿਕਸਿਟੀ। ਹੁਣ ਇੱਕ ਮੈਂ ਤੁਹਾਨੂੰ ਲੋਹੇ ਦੀ ਪੱਤਰੀ ਦੀ ਇੱਕ ਦੱਸੀ ਗੱਲ, ਕਿ ਲੋਹੇ ਦੀ ਪੱਤਰੀ ਆਪਾਂ ਜਿਹੜੇ ਆਪਾਂ ਇੱਦਾਂ ਟੇਢੀ ਕੀਤੀ ਹੈ, ਉਹ ਜਿਹੜੇ ਆਪਾਂ ਟੇਢੀ ਕੀਤੀ ਹੈ ਤਾਂ ਉਹ ਟੇਢੀ ਦੀ ਟੇਢੀ ਰਹਿ ਗਈ, ਠੀਕ ਹੈ, ਉਹ ਸਿੱਧੀ ਨਹੀਂ ਹੋਈ, ਉਹਨੂੰ ਆਪਾਂ ਜਿਹੜਾ ਉਸ ਗੁਣ ਨੂੰ ਆਪਾਂ ਪਲਾਸਟਿਕਸਿਟੀ ਕਹੀਦਾ, ਜਿਹੜੀ ਪ੍ਰੋਪਰਟੀ ਹੁੰਦੀ ਹੈ ਧਾਤੂ ਦੀ। ਹੁਣ ਕੀ ਕਹਿੰਦੇ, ਇਹਨੂੰ ਧਾਤੂਆਂ 'ਤੇ ਲਗਾਇਆ ਬਲ ਹਟਾਉਣ 'ਤੇ ਜੇਕਰ ਧਾਤੂ ਆਪਣੇ ਮੂਲ ਆਕਾਰ ਵਿੱਚ ਨਾ ਆਵੇ ਤਾਂ ਅਜਿਹੇ ਗੁਣ ਨੂੰ ਪਲਾਸਟਿਕਸਿਟੀ ਕਹਿੰਦੇ, ਠੀਕ ਹੈ। ਅਜਿਹੀ ਧਾਤੂਆਂ ਨੂੰ ਦਬਾ ਕੇ ਉਹਨਾਂ ਦਾ ਆਕਾਰ ਬਦਲਿਆ ਜਾ ਸਕਦਾ। ਹੁਣ ਇਹ
ये तो बिल्कुल साफ गल हो गई। ठीक है, आपां की है, आपां प्रेशर पाया उत्ते, फोर्स लगाई, फोर्स लगा के तो टेढ़ी हो गई। हुण आपां कई चीजां हैगियां है, जिदां आपां गेट वगैरह बनाई दे है, ठीक है, जिहदे विच जिहड़े आम घरां दे विच गेट लगे हुंदे, उहदे विच धातुआं इंजी टेढ़ियां कर करके, लोहे दीआं पत्तरियां टेढ़ियां कर करके, वैल्ड कर करके ते गेट बनाए हुंदे आ, क्योंकि उहनां दे विच प्लास्टिक सिटी हुंदी है जिहड़ी, उस उह लोहा जिहड़ा वरतदे, ठीक है, तां उह मुड़ जांदा, जिहड़े उहनूं फोर्स लगांदे तां उह टेढ़ा हो जांदा। आपां जिहड़े सरिए पाई दे है उपर लैंटर दे विच, वो भी आपां इंजी टेढ़े करी दे। अगला पॉइंट हैगा है ताकत, स्ट्रेंथ। धातुआं ते बाहरी बल सहन करन नू ताकत कहिंदे हन। वो किन्नी क फोर्स जिहड़ी है, मतलब एक्सटर्नल फोर्स जिहड़ी किन्नी क उह जिहड़ी सहन कर सकदा है, ठीक है, उहनू आपां उहदी ताकत कहिंदे हां, वी उह किन्ना क जिहड़ा हार्ड है, किन्ना क मजबूत जिहड़ा उह हैगा। अगे साडे कोल हैगा है इहदी डक्टिलिटी, ठीक है, खिंचण योग्यता। धातुआं दा वो गुण जिस दे कारण इन्हां दे तार खिंचे जा सकन, ठीक है, खिंचण योग्यता कहाउंदा है, यानी कि डक्टैलिटी की हुंदी है, आ जिहड़े सरिये वगैरह बणदे, ठीक है, जां होर जिहड़ियां चीज़ां बणदियां है, जिहड़ियां लंबी लंबियां तारां जिद्दां बणदियां है, ठीक है, बिजली दियां, ये इन्हां विच डक्टिलिटी जिहड़ा है इक गुण हुंदा है, ठीक है, उस धातु दे विच, तां उहदियां जिहड़ियां तारां जिहड़ियां बणदियां, ठीक है। उस तो अगे साडा हैगा है मैलेबिलिटी। मैलेबिलिटी जिहड़ा हुंदा है, हुण डक्टिलिटी जिहड़ा हुंदा है, डक्टिलिटी विच तां लंबी लंबी तारां बणा दी, पर आपां धातुआं दीआं चादरां वी बणा सकदे हां, आपां रोलिंग जिहड़ा रोलर दे विच ला ला के, ठीक है। हुण इह जिहड़ियां चादरां जिहड़ियां बणदियां, उहनां दीआं शीट्स जिहड़ियां बणदियां, उहनां नूं आपां मैलेबिलिटी कहिंदे हां। धातुआं दा उह गुण जिस दे कारण उहनां नूं कुट के जां रोलिंग द्वारा चादरां विच बदलिया जा सके, कुटीण योग्यता कहाउंदा है। आपां कुट कुट के, जाने कुटीण योग्यता सीधा ही पता लगदा उतों, कि आपां कुट कुट के उन्हां दी चादरां जिहड़ियां बना सकदे, जां फिर की हुंदी है बड़ी बड़ी इंडस्ट्रियां विच रोलिंग माइल्स जिहड़ियां लगियां हुंदियां हैं, उहदे विच आपां रोल कर करके, नॉर्मल धातु गर्म करके रोल कर करके तो उहदियां चादरां जिहड़ियां बना दिंदियां हैं, ठीक है, शीट्स जिहड़ियां बनाई दी। उस तो बाद हैगा है कड़ापन, यानी कि हार्डनेस। अजिहा गुण जिस दे कारण धातुआं दूसरियां धातुआं ते खरोच दे निशान पा दिंदियां, ठीक है, उहनां नूं घसा दिंदियां हन, इहनूं कड़ापन कहिंदे हैं। आपां जिद्दां साडे कोल चीजल हुंदी ना, चीजल दा जिहड़ा फ्रंट हुंदा है उह थोड़ा हार्ड कीता हुंदा, जां फिर नॉर्मल टर्नर, जिहड़ा टर्नर ट्रेड दे विच जिद्दां हुंदे है साडे कोल, आपां टर्निंग करन दे लई टूल जिहड़े वरतीदे है, उहनां दा जिहड़ा फ्रंट जिहड़ा हुंदा है उह बिल्कुल हार्ड कीता हुंदा, चंगी तरह बहुत ज्यादा हार्ड हुंदा। उह इसे करके, इह गुण होण दे करके जिहड़ा है आपां टर्निंग वगैरह कर सकदे हां, ठीक है, टर्निंग दा प्रोसैस कर सकदे हां, जिहड़ी ज्यादा हार्ड जिहड़ी धातु है उहदे नाल सॉफ्ट धातु जिहड़ी है उहनूं वी उहदी आपां टर्निंग करी दी है, ठीक है। हार्डनेस इहनूं कहिंदे आ जिहड़ा मतलब झरीटां वगैरह पा देवे किसे वी होर वस्तु दे उत्ते। उस तो बाद साडा अगे आ जांदा है ब्रिटलनेस, ठीक है, भंगरता जिहड़ी हुंदी है। सट मारन ते धातु जेकर टुट के खिलर जावे तां इह गुण भंगरता कहाउंदा है। हुण देखो मॉलिक्यूल जिहड़े आ उह ज्यादा टाइटली पैक है नहीं, यानी कि स्ट्रोंग है नहीं चीज़ इन्नी, ठीक है, सॉफ्ट, जिहनूं आपां देगी लोहा कह दिंदे हां, ठीक है, उहदे विच की है जेकर आपां जोर दी सट मारांगे थोड़े दी उहदे तां उह बिखर जाणा, खिलर जाणा। पर इह डिपेंड करदा है, कई चीज़ां हुंदियां थोड़ी जिहियां हार्ड हुंदियां, तां हुंदियां उह ब्रिटलनेस, पर उहदे विच की है आपां इह डिपेंड करदा वी किन्नी जोर दी थोड़ा मारना, ठीक है, हौली हौली आपां करदे रहांगे तां फिर उहनूं कुछ नहीं होएगा, ठीक है, जोर दी आपां जेकर थोड़ा मारांगे उहनूं तां फिर उह जिहड़ा है बिखर जाएगी, यानी कि खिलर गया। उस तो बाद हैगी है टफनेस, ठीक है, कठोरता जिहड़ी हुंदी है। धातुआं नूं मोड़ के टेढ़ा मेढ़ा करन नाल ना टुटण दी शक्ति जिहड़ी है इहनूं आपां टफनेस कहिंदे हां, ठीक है, उहनां नूं आपां धातुआं नूं मोड़ सकदे हां, टेढ़ा मेढ़ा कर सकदे हां, ठीक है, जिद्दां सरिये साडे कोल हुंदे आ उहनां सरिये दे विच टफनेस वी हुंदी है, ਠੀਕ ਹੈ, ਉਹ ਟੁੱਟਦੇ ਨਹੀਂ, ਉਹਨੂੰ ਟੇਢਾ ਮੇਢਾ ਕਰਨ ਦੇ ਉੱਤੇ, ਇਸ ਨੂੰ ਆਪਾਂ ਕੀ ਹੈ ਟਫਨੈਸ ਕਹਿੰਦੇ ਹਾਂ, ਠੀਕ ਹੈ, ਨਾ ਟੁੱਟਣ ਦੀ ਸ਼ਕਤੀ ਜਿਹੜੀ ਹੈਗੀ। ਉਸ ਤੋਂ ਬਾਅਦ ਅੱਗੇ ਸਾਡੇ ਕੋਲ ਨੌਵਾਂ ਪੁਆਇੰਟ ਹੈਗਾ ਹੈ ਸਟਿਫਨੈਸ, ਠੀਕ ਹੈ, ਸਟਿਫਨੈਸ ਜਿਹੜਾ ਪ੍ਰੋਪਰਟੀ ਕੀ ਹੈਗੀ ਹੈ, ਇਹ ਹੈਗੀ ਹੈ ਵੀ ਧਾਤੂਆਂ ਦੇ ਬਾਹਰੀ ਬਲਾਂ ਦੇ ਪ੍ਰਤੀਰੋਧ ਦੀ ਸਮਰੱਥਾ ਸਖਤਪਣ ਕਹਾਉਂਦੀ ਹੈ। ਆਪਾਂ ਬਾਹਰੋਂ ਕਿੰਨੀਆਂ ਕੁ ਫੋਰਸ ਜਿਹੜੀਆਂ ਧਾਤੂ ਦੇ ਉੱਤੇ ਲੱਗ ਰਹੀਆਂ ਹੈ, ਠੀਕ ਹੈ, ਯਾਨੀ ਕਿ ਮੰਨ ਲਓ ਕੋਈ ਲੋਹੇ ਦੀ ਚੀਜ਼ ਆ ਉਹਦੇ ਵਿੱਚ ਪੱਥਰ ਮਾਰ ਦਿੱਤਾ ਜਾਂ ਥੋੜੀ ਮਾਰ ਦਿੱਤੀ ਉਹਦੇ ਵਿੱਚ, ਠੀਕ ਹੈ, ਉਹਨੂੰ ਕੁਛ ਨਹੀਂ ਹੋਇਆ, ਉਹ ਉਸ ਚੀਜ਼ ਨੂੰ ਆਪਾਂ ਸਟਿਫਨੈਸ ਕਹਿੰਦੇ ਹਾਂ ਵੀ ਕਿੰਨੀ ਜ਼ਿਆਦਾ ਸਟਿਫ ਹੈਗੀ ਹੈ ਇਹ ਚੀਜ਼, ਠੀਕ ਹੈ, ਇਹਨੂੰ ਕੋਈ ਫਰਕ ਨਹੀਂ ਪੈ ਰਿਹਾ,
ਯਾਨੀ ਕਿ ਇੱਥੇ ਕਿੰਨੀਆਂ ਫੋਰਸ ਜਿਹੜੀਆਂ ਲੱਗ ਰਹੀਆਂ ਹੈ। ਉਸ ਤੋਂ ਬਾਅਦ ਹੁੰਦਾ ਹੈਗਾ ਸਾਡੇ ਕੋਲ ਹੁੰਦਾ ਹੈ ਚੀੜਾਪਣ, ਠੀਕ ਹੈ, ਟੈਂਸਿਟੀ ਜਿਹਨੂੰ ਕਹਿੰਦੇ ਆ ਆਪਾਂ। ਧਾਤੂਆਂ ਦੇ ਦੋ ਸਿਰਿਆਂ ਤੇ ਬਲ ਲਗਾਉਣ ਤੇ ਉਹ ਨਾ ਟੁੱਟੇ ਤਾਂ ਇਸ ਨਾ ਟੁੱਟਣ ਦੀ ਪ੍ਰਕਿਰਿਆ ਨੂੰ ਚੀੜਾਪਣ ਕਹਿਲਾਉਂਦੀ ਹੈ। ਇਹ ਪ੍ਰਕਿਰਿਆ ਜਿਹੜੀ ਆਪਾਂ ਦੋ ਜਿਹੜੀ ਇੱਕ ਮੰਨ ਲਓ ਕਿ ਲੰਬੀ ਰੋਡ ਹੈ ਸਾਡੇ ਕੋਲ, ਰੋਡ ਦੇ ਆਪਾਂ ਦੋਨੇ ਸਾਈਡ ਜਿਹੜੇ ਉਹਨੂੰ ਬੰਨ ਕੇ ਤਾਂ ਉਹਨੂੰ ਖਿੱਚਣਾ ਸ਼ੁਰੂ ਕਰ ਦਿੱਤਾ, ਠੀਕ ਹੈ, ਪਰ ਉਹ ਕੀ ਹੈ ਖਿਚਾਉਣ ਦੇ ਬਾਵਜੂਦ ਵੀ ਉਹ ਟੁੱਟ ਨਹੀਂ ਰਹੀ। ਜਾਂ ਕੀ ਕੀਤਾ ਆਪਾਂ ਉਹਨੂੰ ਪ੍ਰੈਸ਼ਰ ਉਹਦਾ ਮਤਲਬ ਉਸ ਤਰਫ ਨੂੰ ਪ੍ਰੈਸ਼ਰ ਲਾਉਣਾ ਸ਼ੁਰੂ ਕਰਤਾ ਦੋਨੇ ਪਾਸੇ, ਯਾਨੀ ਕਿ ਉਹਦਾ ਸਾਈਜ਼ ਜਿਹੜਾ ਘੱਟ ਕਰਨ ਦੀ ਕੋਸ਼ਿਸ਼ ਕਰ ਰਹੇ ਅਸੀਂ, ਲੰਬਾਈ ਜਿਹੜੀ ਫੋਰਸ ਲਗਾ ਕੇ, ਤਾਂ ਉਹ ਟੁੱਟ ਨਹੀਂ ਰਹੀ। ਉਹਨੂੰ ਆਪਾਂ ਕੀ ਕਹਿੰਦੇ ਹਾਂ, ਉਹਨੂੰ ਟੈਂਸਿਟੀ ਕਹਿੰਦੇ ਹਾਂ ਉਸ ਗੁਣ ਨੂੰ, ਕਿ ਜਿਹੜੇ ਜਿਹੜੇ ਪ੍ਰੋਡਕਟ ਦਾ ਜਿਹੜੀ ਪ੍ਰੋਡਕਟ ਨਾ ਟੁੱਟੇ, ਠੀਕ ਹੈ। ਉਸ ਤੋਂ ਬਾਅਦ ਸਾਡੇ ਕੋਲ ਹੁੰਦਾ ਹੈ ਕਰੀਪ, ਠੀਕ ਹੈ, ਰੇਂਗਣਾ ਹੌਲੀ ਹੌਲੀ ਵਧਣਾ। ਇੱਕ ਸਾਡੇ ਕੋਲ ਕਰੀਪੀ ਟੈਸਟ ਹੁੰਦਾ ਹੈ, ਮਤਲਬ ਜਿਹੜਾ ਡਿਪਲੋਮੇ ਦੇ ਵਿੱਚ ਆਉਂਦਾ ਉਹ ਮਕੈਨੀਕਲ ਇੰਜੀਨੀਅਰਿੰਗ ਦੇ ਵਿੱਚ। ਕਰੀਪੀ ਟੈਸਟ ਵਿੱਚ ਕੀ ਕਰਦੇ ਆ, ਧਾਤੂ ਦੇ ਜਿਹੜੀ ਹੁੰਦੀ ਹੈ ਸਾਡੇ ਕੋਲ ਉਹਦੇ ਥੱਲੇ ਆਪਾਂ ਜਿਹੜੇ ਫੋਰਸ ਲਗਾਉਣੀ ਸ਼ੁਰੂ ਕਰੀ ਦੀ ਹੈ, ਯਾਨੀ ਕਿ ਉਹਨੂੰ ਉੱਪਰੋਂ ਆਪਾਂ ਟਾਈਟ ਕਰ ਲਈਦਾ ਹੈ, ਠੀਕ ਹੈ, ਲੰਬੀ ਰੋਡ ਹੈਗੀ ਮੰਨ ਲਓ ਸਾਡੇ ਕੋਲ ਲੋਹੇ ਦੀ, ਉਹਨੂੰ ਉੱਪਰੋਂ ਆਪਾਂ ਗ੍ਰਿਪ ਕਰ ਦਈਦਾ ਹੈ, ਥੱਲੇ ਉਹਨੂੰ ਫਟ ਕੇ ਤਾਂ ਥੱਲੇ ਉਹਨੂੰ ਖਿੱਚਣਾ ਸ਼ੁਰੂ ਕਰ ਦਈਦਾ ਹੈ ਉਹ ਮਸ਼ੀਨ ਦੇ ਨਾਲ ਹੀ। ਇੱਕ ਸਾਡੇ ਕੋਲ ਮਸ਼ੀਨ ਹੁੰਦੀ ਟੈਸਟਿੰਗ ਮਸ਼ੀਨ, ਉਹਦੇ ਨਾਲ ਕੀ ਹੈ ਉਹਦੀ ਹੌਲੀ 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 ਉਹਦੀ ਲੰਬਾਈ ਜਿਹੜੀ ਵਧਣ ਲੱਗ ਪੈਂਦੀ, ਠੀਕ ਹੈ, ਉਹਨੂੰ ਕਰੀਪ ਮਤਲਬ ਕਰੀਪ ਕਹਿੰਦੇ ਆ। ਇਹ ਜਿਹੜੀ ਪ੍ਰੋਪਰਟੀ ਜਿਹੜੀ ਹੁੰਦੀ ਉਹਦੀ ਧਾਤੂ ਦੀ ਪ੍ਰੋਪਰਟੀ ਜਿਹੜੀ ਕਰੀਪ, ਅਸਲ ਵਿੱਚ ਕੀ ਹੈ ਜਦੋਂ ਆਪਾਂ ਫੋਰਸ ਲਗਾਉਂਦੇ ਹਾਂ ਤਾਂ ਆਪਾਂ ਇਹ ਦੇਖਦੇ ਹਾਂ ਉਸ ਟੈਸਟ ਦੇ ਵਿੱਚ ਜਿਹੜਾ ਕਰੀਪਿੰਗ ਟੈਸਟ ਕਰੀਦਾ, ਉਹਦੇ ਵਿੱਚ ਦੇਖੀਦਾ ਵੀ ਧਾਤੂ ਕਿਸ ਫੋਰਸ ਤੇ ਜਾ ਕੇ ਜਿਹੜੀ ਟੁੱਟਦੀ ਹੈ। ਜਿਹੜੀ ਧਾਤੂ ਦੇ ਉੱਤੇ ਜ਼ਿਆਦਾ ਫੋਰਸ ਆਪਾਂ ਲਗਾਵਾਂਗੇ, ਜ਼ਿਆਦਾ ਫੋਰਸ ਲਗਾ ਕੇ ਤਾਂ ਉਹ ਫਿਰ ਟੁੱਟਦੀ ਹੈ, ਇਹਦਾ ਮਤਲਬ ਉਹ ਜ਼ਿਆਦਾ ਹਾਰਡ ਹੈ ਬਾਕੀ ਦੇ ਮੁਕਾਬਲੇ, ਠੀਕ ਹੈ ਨਾ। ਤਾਂ ਕਰਕੇ ਅੱਗੇ ਸਾਡੇ ਕੋਲ ਦੋ ਜਿਹੜੇ ਗੁਣ ਹੈਗੇ ਆ, ਇਹ ਹੈਗਾ ਪਹਿਲੇ ਨੰਬਰ ਤੇ ਮਸ਼ੀਨੀਬਿਲਟੀ, ਠੀਕ ਹੈ, ਮਕੈਨੀਕਲ ਪ੍ਰੋਪਰਟੀ ਜਿਹੜੀਆਂ ਰਹਿ ਗਈਆਂ। ਹੁਣ ਧਾਤੂਆਂ ਦੇ ਇਸ ਗੁਣ ਦੇ ਕਾਰਨ ਕਟਿੰਗ ਟੂਲ ਦੁਆਰਾ ਕਟਾਈ ਆਸਾਨੀ ਨਾਲ ਕੀਤੀ ਜਾ ਸਕਦੀ ਹੈ। ਨੋਰਮਲ ਸਾਡੇ ਕੋਲ ਕਟਰ ਹੈਗਾ ਹੈ, ਕਟਰ ਦੇ ਨਾਲ ਆਪਾਂ ਸਰੀਆ ਵੱਢਣਾ ਹੈ, ਠੀਕ ਹੈ, ਜਾਂ ਟਰਨਿੰਗ ਕਰਨੀ ਹੈ, ਉਹਦੀ ਟਰਨਿੰਗ ਕਰਨੀ ਹੈ ਮਸ਼ੀਨ ਦੇ ਉੱਤੇ, ਇਹਨੂੰ ਆਪਾਂ ਮਸ਼ੀਨੀਬਿਲਟੀ ਕਹਿੰਦੇ ਹਾਂ, ਇਹ ਗੁਣ ਜਿਹੜਾ ਧਾਤੂ ਦੇ ਵਿੱਚ ਹੁੰਦਾ ਹੈ, ਠੀਕ ਹੈ। ਜੇਕਰ ਮਸ਼ੀਨੀਬਿਲਟੀ ਵਾਲਾ ਗੁਣ ਹੋਏਗਾ ਤਾਂ ਫੇਰ ਹੀ ਆਪਾਂ ਜਿਹੜੀ ਉਹਦੀ ਮਸ਼ੀਨਿੰਗ ਕਰ ਸਕਦੇ, ਨਹੀਂ ਤਾਂ ਉਹਨੂੰ ਕੀ ਕਰਨਾ ਹੈ ਸਾਡਾ ਜਿਹੜਾ ਸਾਡੇ ਕੋਲ ਜੋ ਵੀ ਪ੍ਰੋਡਕਟ ਹੈ ਉਹਨੂੰ ਕੱਟਣ ਦੇ ਲਈ, ਠੀਕ ਹੈ, ਕਟਰ ਵਗੈਰਾ ਹੈਗਾ ਹੈ ਜਾਂ ਸਾਡੇ ਕੋਲ ਟੂਲ ਹੈਗਾ ਹੈ ਉਹਨੂੰ ਕੱਟਣ ਦੇ ਲਈ, ਉਹ ਟੂਲ ਨੂੰ ਉਹਨੇ ਖਰਾਬ ਕਰ ਦੇਣਾ, ਠੀਕ ਹੈ, ਕਟਿੰਗ ਟੂਲ। ਮਸ਼ੀਨੀਬਿਲਟੀ ਗੁਣ ਜਿਹੜਾ ਇਹ ਹੋਣਾ ਚਾਹੀਦਾ ਹੈ ਜੇ ਅਸੀਂ ਮਸ਼ੀਨਿੰਗ ਕਰਨੀ ਹੈ। ਉਸ ਤੋਂ ਬਾਅਦ ਹੈਗਾ ਸਾਡੇ ਕੋਲ ਵੈਲਡੇਬਿਲਟੀ। ਹੁਣ ਵੈਲਡੇਬਿਲਟੀ ਦੇ ਵਿੱਚ ਕੀ ਹੈ, ਇਹ ਉਹ ਗੁਣ ਜਿਸ ਦੇ ਕਾਰਨ ਧਾਤੂਆਂ ਨੂੰ ਆਸਾਨੀ ਨਾਲ ਵੈਲਡਿੰਗ ਦੁਆਰਾ ਜੋੜਿਆ ਜਾ ਸਕਦਾ ਹੈ, ਠੀਕ ਹੈ, ਉਹਨੂੰ ਆਪਾਂ ਵੈਲਡੇਬਿਲਟੀ ਕਹਿੰਦੇ ਹਾਂ। ਆਪਾਂ ਦੋ ਧਾਤੂਆਂ ਹੈਗੀਆਂ, ਜਿੱਦਾਂ ਲੋਹਾ ਆਮ ਵੈਲਡਿੰਗ ਸ਼ੋਪ ਹੁੰਦੀ ਹੈ, ਵੈਲਡਿੰਗ ਸ਼ੋਪ ਦੇ ਵਿੱਚ ਜਿਹੜੀਆਂ ਦੋ ਚੀਜ਼ਾਂ ਜਿਹੜੀਆਂ ਜੋੜਨੀਆਂ ਹੋਣ, ਠੀਕ ਹੈ, ਲੋਹੇ ਦੀਆਂ, ਉਹਦੇ ਵਿੱਚ ਜੇ ਉਹ ਵੈਲਡੇਬਿਲਟੀ ਹੋਏਗੀ ਤਾਂ ਫੇਰ ਹੀ ਉਹ ਜੁੜਨਗੀਆਂ। ਹੁਣ ਤੁਸੀਂ ਇੱਕ ਲੱਕੜੀ ਲੈ ਲਓ, ਲੱਕੜੀ ਦਾ ਪੀਸ ਲੈ ਲਓ ਅਤੇ ਇੱਕ ਲੋਹੇ ਲੋਹੇ ਦਾ ਪੀਸ ਲੈ ਲਓ, ਉਹਨੂੰ ਆਪਾਂ ਵੈਲਡਿੰਗ ਕਰਕੇ ਨਹੀਂ ਜੋੜ ਸਕਦੇ, ਠੀਕ ਹੈ ਨਾ, ਕਿਉਂਕਿ ਲੱਕੜੀ ਦੇ ਵਿੱਚ ਵੈਲਡੇਬਿਲਟੀ ਦਾ ਗੁਣ ਹੀ ਹੈ ਨਹੀਂ, ਉਹ ਲੋਹੇ ਦੇ ਵਿੱਚ ਹੈ। ਇਸ ਲਈ ਇਹ ਇੱਕ ਮਕੈਨੀਕਲ ਪ੍ਰੋਪਰਟੀ ਹੁੰਦੀ ਹੈ, ਠੀਕ ਹੈ, ਧਾਤੂ ਦੀ। ਉਸ ਤੋਂ ਬਾਅਦ ਕੈਮੀਕਲ ਪ੍ਰੋਪਰਟੀ ਜਿਹੜੀਆਂ ਹੁੰਦੀਆਂ ਕਿ ਕੈਮੀਕਲ ਪ੍ਰੋਪਰਟੀ ਦੇ ਵਿੱਚ ਹੁੰਦੀ ਹੈ ਵੀ ਇਸ ਗੁਣ ਦੇ ਕਾਰਨ ਧਾਤੂਆਂ ਨੂੰ ਆਪਸ ਵਿੱਚ ਮਿਲਾ ਕੇ ਮਿਸ਼ਰਤ ਧਾਤੂਆਂ ਬਣਾਈਆਂ ਜਾਂਦੀਆਂ, ਠੀਕ ਹੈ। ਦੋ ਧਾਤੂਆਂ ਜਿਹੜੀਆਂ ਹੁਣ ਦੇਖੋ ਦੋ ਧਾਤੂਆਂ ਉਹਨਾਂ ਵਿੱਚ ਗੁਣ ਵੀ ਅਲੱਗ ਅਲੱਗ ਹੋਣੇ। ਆਪਾਂ ਕਿੰਨੀਆਂ ਪ੍ਰੋਪਰਟੀਜ਼ ਦੇਖੀਆਂ, ਮਕੈਨੀਕਲ ਹੋ ਗਈਆਂ, ਠੀਕ ਹੈ, ਜਾਂ ਫਿਜ਼ੀਕਲ ਹੋ ਗਈ। ਜਦੋਂ ਆਪਾਂ ਉਹਨਾਂ ਨੂੰ ਮਿਕਸ ਕਰ ਦਈਦਾ ਹੈ ਉਹਨਾਂ ਨੂੰ ਜਿਹੜੇ ਬਣ ਕੇ ਤਾਂ ਇੱਕ ਨਵਾਂ ਪ੍ਰੋਡਕਟ ਜਿਹੜਾ ਤਿਆਰ ਹੁੰਦਾ ਹੈ, ਠੀਕ ਹੈ, ਉਸ ਨੂੰ ਆਪਾਂ ਕੀ ਕਹਿੰਦੇ ਹਾਂ, ਉਹਨੂੰ ਆਪਾਂ ਕੈਮੀਕਲ ਪ੍ਰੋਪਰਟੀਜ਼ ਕਹਿੰਦੇ ਉਹਨਾਂ ਦੀ, ਠੀਕ ਹੈ, ਕਿਉਂਕਿ ਉਹਦੇ ਵਿੱਚ ਉਹਦਾ ਰੰਗ ਵੀ ਬਦਲ ਜਾਂਦਾ ਹੈ, ਠੀਕ ਹੈ, ਆਕਾਰ ਵੀ ਬਦਲ ਜਾਣਾ, ਉਹਦਾ ਗੁਣ ਵੀ ਬਦਲ ਜਾਣੇ, ਉਹਦੇ ਸਾਰੇ ਪਰਿਵਰਤਨ ਆ ਜਾਂਦਾ, ਇਹਨੂੰ ਰਸਾਇਣਿਕ ਗੁਣ ਆਪਾਂ ਕਹਿੰਦੇ ਹਾਂ। ਹੁਣ ਆਪਾਂ ਅੱਗੇ ਆ ਜਾਂਦੇ ਹਾਂ ਹੀਟ ਟ੍ਰੀਟਮੈਂਟ ਦੇ ਉੱਤੇ। ਹੀਟ ਟ੍ਰੀਟਮੈਂਟ ਦਾ ਜਿਹੜੇ ਆਪਾਂ ਹੀਟ ਟ੍ਰੀਟਮੈਂਟ ਜਿਹੜੇ ਕਰਨ ਦੇ ਜਿਹੜੇ ਆ ਸਾਡੇ ਕੋਲ ਸੱਤ ਤਰੀਕੇ ਹੁੰਦੇ ਆ, ਠੀਕ ਹੈ, ਅਲੱਗ ਅਲੱਗ ਟਾਈਪ ਦੇ। ਸਭ ਤੋਂ ਪਹਿਲਾਂ ਅਨੀਲਿੰਗ ਹੁੰਦੀ ਹੈ, ਨੋਰਮਲਾਈਜ਼ਿੰਗ, ਹਾਰਡਨਿੰਗ, ਟੈਂਪਰਿੰਗ, ਠੀਕ ਹੈ, ਕੇਸ ਹਾਰਡਨਿੰਗ, ਫਲੇਮ ਹਾਰਡਨਿੰਗ, ਇੰਡਕਸ਼ਨ ਹਾਰਡਨਿੰਗ, ਇਹ ਟੋਟਲ ਸੱਤ ਤਰ੍ਹਾਂ ਦੇ ਹੁੰਦੇ ਆ, ਠੀਕ ਹੈ। ਆਪਾਂ ਇਹ ਸਟੈਪ ਵਾਈਜ਼ ਵਾਰੀ ਵਾਰੀ ਹੁਣ ਇਹਨਾਂ ਨੂੰ ਡਿਸਕਸ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਅਨੀਲਿੰਗ ਦੀ ਗੱਲ ਕਰਦੇ ਹਾਂ, ਠੀਕ ਹੈ। ਹੁਣ ਅਨੀਲਿੰਗ ਦੇ ਵਿੱਚ ਕੀ ਹੈ, ਅਨੀਲਿੰਗ ਦਾ ਮੈਂ ਡਾਇਰੈਕਟ ਇੱਕ ਫੰਡਾ ਦੱਸ ਦਿੰਦਾ। ਅਨੀਲਿੰਗ ਦੇ ਵਿੱਚ ਕੀ ਹੈ, ਆਪਾਂ ਜਿਹੜੀ ਹੈ ਆਪਾਂ ਹੀਟ ਕਰੀ ਦੀ ਹੈ, ਠੀਕ ਹੈ, ਕੋਈ ਵੀ ਸਾਨੂੰ ਜਿਹਨੂੰ ਆਪਾਂ
ਜਿਹੜੀ ਹੀਟ ਟ੍ਰੀਟਮੈਂਟ ਕਰਨੀ ਹੈ ਪ੍ਰੋਡਕਟ ਦੀ, ਉਹਨੂੰ ਹੀਟ ਕਰਕੇ ਉਹਨੂੰ ਨੋਰਮਲ ਹਵਾ ਦੇ ਵਿੱਚ ਆਪਾਂ ਗਰਮ ਕਰੀ ਠੰਡਾ ਕਰ ਦਈਦਾ, ਹਵਾ ਦੇ ਵਿੱਚ ਰੱਖ ਦਈਦਾ, ਠੀਕ ਹੈ, ਜਾਂ ਰੇਤਾਂ ਦੇ ਵਿੱਚ ਰੱਖ ਦੇਣਾ। ਹੁਣ ਆਪਾਂ ਸਿੱਧਾ ਚੱਲਦੇ ਸਿਸਟਮੈਟਿਕਲੀ। ਪਹਿਲਾਂ ਤੋਂ ਧਾਤੂ ਤੇ ਕਿਤੇ ਕੰਮ ਦੇ ਕਾਰਨ ਆਈ ਕਠੋਰਤਾ ਨੂੰ ਘੱਟ ਕਰਕੇ ਨਰਮ ਬਣਾਉਣ ਦੀ ਕਿਰਿਆ ਨੂੰ ਅਨੀਲਿੰਗ ਕਹਿੰਦੇ। ਠੀਕ ਹੈ, ਆਪਾਂ ਉੱਤੇ ਕੋਈ ਇਹੋ ਜਿਹਾ ਕੰਮ ਕੀਤਾ ਹੈ, ਯਾਨੀ ਕਿ ਜਿੱਦਾਂ ਲੋਹੇ ਦੇ ਵਿੱਚ ਆਪਾਂ ਉਹਨੂੰ ਹੀਟ ਹੋ ਗਿਆ ਕਿਤੇ ਉਹ, ਠੀਕ ਹੈ, ਜਿਹਦੇ ਕਰਕੇ ਕੀ ਹੈ ਉਹਦੀ ਨੋਰਮਲ ਜਿਹੜੀ ਹੈ ਸਟਰੈਂਥ ਜਿਹੜੀ ਹੈ ਘੱਟ ਗਈ ਹੈ, ਜਾਂ ਨੋਰਮਲ ਨਹੀਂ ਰਹੀ ਸਟਰੈਂਥ ਉਹਦੀ, ਉਹਨੂੰ ਫਿਰ ਦੁਬਾਰਾ ਤੋਂ ਆਪਾਂ ਨੋਰਮਲ ਕਰਨ ਦੇ ਲਈ ਉਹਦੇ ਲਈ ਆਪਾਂ ਅਨੀਲਿੰਗ ਕਰਦੇ ਹਾਂ। ਇਸਦੇ ਕਰਨ ਨਾਲ ਧਾਤੂ ਨਰਮ, ਖਿੱਚਣ ਯੋਗ, ਕੁੱਟਣ ਯੋਗ, ਮਸ਼ੀਨਿੰਗ ਕਰਨ ਲਾਇਕ ਹੋ ਜਾਂਦੀ। ਠੀਕ ਹੈ, ਅਨੀਲਿੰਗ ਕਰਨ ਦੇ ਨਾਲ ਇੰਨੇ ਫਾਇਦੇ ਸਾਨੂੰ ਹੁੰਦੇ, ਅੰਦਰੂਨੀ ਪ੍ਰਤੀਬਲ ਘੱਟ ਜਾਂਦੇ ਹੈ, ਜਿਹੜੀਆਂ ਇੰਟਰਨਲ ਫੋਰਸਸ ਹੈਗੀਆਂ ਜਾਂ ਸਟ੍ਰੈਸ ਵਗੈਰਾ ਹੈਗੀਆਂ ਹੈ ਉਹ ਜਿਹੜੀਆਂ ਘੱਟ ਜਾਂਦੀਆਂ ਜਾਂ ਖਤਮ ਹੋ ਜਾਂਦੀਆਂ। ਹੁਣ ਆਪਾਂ ਕਰੀ ਦੀ ਕਿੱਦਾਂ ਅਨੀਲਿੰਗ। ਇਸ ਉਪਚਾਰ ਵਿੱਚ ਸਟੀਲ ਨੂੰ ਅਨੀਲਿੰਗ ਤਾਪ ਤੇ ਗਰਮ ਕਰਕੇ ਠੰਡਾ ਕੀਤਾ ਜਾਂਦਾ ਹੈ। ਠੀਕ ਹੈ, ਅਨੀਲਿੰਗ ਟੈਂਪਰੇਚਰ ਹੁੰਦਾ ਹੈ ਹਰ ਇੱਕ ਧਾਤੂ ਦਾ, ਜਿਹੜਾ ਜਿੱਦਾਂ ਸਟੀਲ ਦਾ ਹੁੰਦਾ ਹੈ ਉਹਨੂੰ ਆਪਾਂ ਕੀ ਹੈ ਗਰਮ ਕਰੀਦਾ, ਗਰਮ ਕਰਕੇ ਤਾਂ ਬਾਅਦ 'ਚ ਉਹਨੂੰ ਆਪਾਂ ਠੰਡਾ ਕਰ ਲੈਂਦੇ ਹਾਂ। ਹੁਣ ਠੰਡਾ ਭੱਠੀ ਵਿੱਚ ਵੀ ਕੀਤਾ ਜਾ ਸਕਦਾ ਹੈ, ਜਾਂ ਫਿਰ ਭੱਠੀ ਤੋਂ ਬਾਹਰ ਕੱਢ ਕੇ ਰੇਤ, ਚੂਨਾ ਜਾਂ ਰਾਖ ਆਦਿ ਵਿੱਚ ਦੱਬ ਕੇ ਉਹਨੂੰ ਵੀ ਠੰਡਾ ਕੀਤਾ ਜਾ ਸਕਦਾ ਹੈ। ਠੀਕ ਹੈ, ਅਨੀਲਿੰਗ ਤਾਪ ਜਿਹੜਾ ਹੈ ਸਟੀਲ ਵਿੱਚ ਮੌਜੂਦ ਕਾਰਬਨ ਦੀ ਮਾਤਰਾ 'ਤੇ ਨਿਰਭਰ ਕਰਦਾ ਹੈ। ਆਪਾਂ ਦੇਖਣਾ ਹੈ ਵੀ ਸਟੀਲ ਦੇ ਵਿੱਚ ਕਾਰਬਨ ਦੀ ਮਾਤਰਾ, ਅਸਲ ਵਿੱਚ ਜਿਹੜਾ ਚੱਕਰ ਹੈਗਾ ਸਾਰਾ ਇਹ ਕਾਰਬਨ ਦਾ ਹੀ ਹੈਗਾ ਹੈ। ਠੀਕ ਹੈ, ਆਪਾਂ ਜਿੰਨੇ ਵੀ ਇਹ ਹੀਟ ਟ੍ਰੀਟਮੈਂਟ ਕਰਦੇ ਕਾਰਬਨ ਦੇ ਕਰਕੇ ਕਰਦੇ ਹਾਂ, ਕਾਰਬਨ ਦੀ ਮਾਤਰਾ ਜਿਹੜੀ ਘੱਟ ਵੱਧ ਕਰਨੀ ਹੁੰਦੀ ਹੈ। ਠੀਕ ਹੈ, ਹੁਣ ਇਹ ਤਾਪ ਅਪਰ ਕ੍ਰਿਟੀਕਲ ਟੈਂਪਰੇਚਰ ਤਾਪਮਾਨ ਤੱਕ ਜਾਂ ਇਸ ਤੋਂ 30 ਤੋਂ 40 ਡਿਗਰੀ ਜ਼ਿਆਦਾ ਹੋ ਸਕਦਾ ਹੈ। ਠੀਕ ਹੈ, ਜਿਹੜਾ ਆਪਾਂ ਉਹਨੂੰ ਟੈਂਪਰੇਚਰ ਦੇਈਦਾ ਹੈ ਉਹ ਅਪਰ ਕ੍ਰਿਟੀਕਲ ਟੈਂਪਰੇਚਰ ਹੁੰਦਾ ਹੈ। ਕ੍ਰਿਟੀਕਲ ਟੈਂਪਰੇਚਰ ਕਿੰਨਾ ਹੁੰਦਾ ਹੈ, ਉਹ ਹੁੰਦਾ 700 ਡਿਗਰੀ। ਠੀਕ ਹੈ, ਨੋਰਮਲ ਜਿਹੜਾ ਸਟੀਲ ਦਾ ਜਿਹੜਾ ਹੁੰਦਾ। ਹੁਣ ਉਹ ਤੋਂ ਕਹਿੰਦਾ 30 ਡਿਗਰੀ ਜਾਂ 40 ਡਿਗਰੀ ਆਪਾਂ ਉੱਪਰ ਚੱਕ ਦੀਦਾ ਹੈ। ਠੀਕ ਹੈ, ਯਾਨੀ ਕਿ 730 ਜਾਂ 740 ਤੱਕ ਆਪਾਂ ਉਹਨੂੰ ਗਰਮ ਕਰੀਦਾ ਹੈ। ਗਰਮ ਕਰਕੇ ਫਿਰ ਉਹਨੂੰ ਆਪਾਂ ਠੰਡਾ ਕਰ ਲਈਦਾ ਹੈ। ਠੰਡਾ ਕਿੱਦਾਂ ਕਰਨਾ ਹੈ, ਰੇਤ ਵਿੱਚ ਜਾਂ ਨੋਰਮਲ ਉਹਨੂੰ ਚੂਨਾ ਜਾਂ ਰਾਖ ਆਦਿ ਵਿੱਚ ਉਹਨੂੰ ਦੱਬ ਦੀਦਾ। ਠੀਕ ਹੈ, ਜਾਂ ਉਹਨੂੰ ਭੱਠੀ ਵਿੱਚ ਹੀ ਆਪਾਂ ਠੰਡਾ ਕਰੀਦਾ। ਇਹ ਸਾਡੇ ਕੋਲ ਸਿਸਟਮ ਹੁੰਦਾ। ਉਸ ਤੋਂ ਬਾਅਦ ਹੁੰਦੀ ਹੈ ਨੋਰਮਲਾਈਜ਼ਿੰਗ। ਠੀਕ ਹੈ, ਨੋਰਮਲਾਈਜ਼ਿੰਗ ਦਾ ਜਿਹੜਾ ਪ੍ਰੋਸੈਸ ਜਿਹੜਾ ਹੈ ਥੋੜ੍ਹਾ ਲੰਬਾ ਹੁੰਦਾ ਹੈ। ਹੁਣ ਕਿੱਦਾਂ ਕਿੱਦਾਂ ਕਰੀਦਾ ਹੈ, ਸਟੀਲ ਤੇ ਠੰਡੀ ਜਾਂ ਗਰਮ ਅਵਸਥਾ ਵਿੱਚ ਕੰਮ ਕਰਨ ਦੇ ਬਾਅਦ ਉਸਨੂੰ ਸਧਾਰਨ ਅਵਸਥਾ ਵਿੱਚ ਲਿਆਉਣ ਲਈ ਨੋਰਮਲਾਈਜ਼ਿੰਗ ਕੀਤੀ ਜਾਂਦੀ। ਸਟੀਲ ਦੀ ਆਪਾਂ ਕੋਈ ਚੀਜ਼ ਹੈ ਉਹਨੂੰ ਜ਼ਿਆਦਾ ਠੰਡੀ ਜਗ੍ਹਾ ਦੇ ਉੱਤੇ ਆਪਾਂ ਕੰਮ ਵਿੱਚ ਲੈ ਰਹੇ ਹਾਂ ਜਾਂ ਉਹਨੂੰ ਜ਼ਿਆਦਾ ਹੀਟ ਦੇ ਵਿੱਚ ਆਪਾਂ ਵਰਤ ਰਹੇ ਹਾਂ, ਠੀਕ ਹੈ, ਉਹਨੂੰ ਫਿਰ ਉਹਦੇ ਵਿੱਚ ਕੀ ਹੈ ਉਹਦੇ ਮੋਲੀਕਿਊਲ ਜਿਹੜੇ ਆ ਉਹ ਹਿੱਲ ਜਾਂਦੇ ਥੋੜ੍ਹੇ ਜਿਹੇ। ਠੀਕ ਹੈ, ਸਟਰਕਚਰ ਜੋ ਵੀ ਸਿਸਟਮ ਉਹਦਾ ਹਿੱਲ ਜਾਂਦਾ ਉਹਨੂੰ ਫਿਰ ਆਪਾਂ ਨੋਰਮਲ ਕਰਨ ਦੇ ਲਈ ਆਪਾਂ ਨੋਰਮਲਾਈਜ਼ਿੰਗ ਕਰੀਦੀ ਹੈ। ਠੀਕ ਹੈ, ਉਹਦੀ ਹੁਣ ਅਪਰ ਕ੍ਰਿਟੀਕਲ ਟੈਂਪਰੇਚਰ ਨਾਲ ਲਗਭਗ 30 ਤੋਂ 50 ਡਿਗਰੀ ਤੱਕ ਅਧਿਕ ਤਾਪ ਤੇ ਗਰਮ ਕਰਕੇ ਕੁਝ ਦੇਰ ਤੱਕ ਇਸੇ ਹੀ ਤਾਪ ਤੇ ਰੱਖ ਕੇ ਠੰਡਾ ਕੀਤਾ ਜਾਂਦਾ। ਆਪਾਂ ਕੀ ਕਰਨਾ ਹੈ, ਕ੍ਰਿਟੀਕਲ ਟੈਂਪਰੇਚਰ ਜਿਹੜਾ ਹੈਗਾ ਉਹਤੋਂ ਆਪਾਂ 30 ਡਿਗਰੀ 50 ਡਿਗਰੀ ਤੱਕ ਜਿਹੜਾ ਹੈ ਵਧਾਉਣਾ। ਠੀਕ ਹੈ, ਅਤੇ ਉੱਥੇ ਆਪਾਂ ਥੋੜ੍ਹੀ ਦੇਰ ਤੱਕ ਉਹਨੂੰ ਫਿਰ ਉਹੀ ਟੈਂਪਰੇਚਰ 'ਤੇ ਰਹਿਣ ਦੇਣਾ, ਉਹਨੂੰ ਲਗਭਗ 2 ਘੰਟੇ 3 ਘੰਟੇ ਤੱਕ ਉਸੇ ਟੈਂਪਰੇਚਰ 'ਤੇ ਰਹਿਣ ਦੇਣਾ। ਉਸ ਤੋਂ ਬਾਅਦ ਜਿਹੜਾ ਉਹਨੂੰ ਕਰਨਾ ਅਸੀਂ ਜੋ ਵੀ ਕਰਨਾ। ਹੁਣ ਇਹਦੇ ਨਾਲ ਕੀ ਹੁੰਦਾ, ਇਸ ਨਾਲ ਅੰਦਰੂਨੀ ਪ੍ਰਤੀਬਲ ਘੱਟ ਹੁੰਦੇ ਹਨ ਅਤੇ ਗ੍ਰੇਨ ਸਾਈਜ਼ ਵੀ ਛੋਟੇ ਹੋ ਜਾਂਦੇ। ਠੀਕ ਹੈ, ਗ੍ਰੇਨ ਸਾਈਜ਼ ਵੀ ਛੋਟੇ ਹੋ ਜਾਂਦੇ ਆ ਅਤੇ ਜਿਹੜੇ ਇੰਟਰਨਲ ਫੋਰਸਿਸ ਜਿਹੜੀਆਂ ਉਹ ਵੀ ਘੱਟ ਹੋ ਜਾਂਦੀਆਂ। ਠੀਕ ਹੈ ਵੀ, ਹੁਣ ਸਾਡੇ ਕੋਲ ਅੱਗੇ ਤੀਸਰਾ ਪੁਆਇੰਟ ਹੈਗਾ ਹੈ ਹਾਰਡਨਿੰਗ ਦਾ। ਹਾਰਡਨਿੰਗ ਦੇ ਵਿੱਚ ਹੁਣ ਕੀ ਹੁੰਦਾ ਹੈ, ਆਪਾਂ ਅਸਲ ਵਿੱਚ ਕੀ ਹੈ ਪਹਿਲੇ ਨੰਬਰ 'ਤੇ ਹਾਰਡਨਿੰਗ ਹੀ ਕਰੀਦੀ ਹੈ। ਮੈਂ ਦਰਅਸਲ ਨਾ ਕੰਪਨੀ ਜਿੱਥੇ 6 ਮਹੀਨੇ ਦਾ ਕੰਮ ਕਰਕੇ ਆਇਆ ਹੋਇਆ ਉੱਥੇ ਹੀਟ ਟ੍ਰੀਟਮੈਂਟ ਦਾ ਜਿਹੜਾ ਸੀਗੀ ਹੀਟ ਟ੍ਰੀਟਮੈਂਟ ਸ਼ੋਪ ਦੇ ਵਿੱਚ ਹੀ ਮੇਰੀ ਡਿਊਟੀ ਸੀ। ਇਸ ਕਰਕੇ ਮੈਨੂੰ ਇਸ ਚੀਜ਼ ਦਾ ਜਿਹੜਾ ਪਰਸਨਲੀ ਨੌਲੇਜ ਵੀ ਹੈਗਾ ਹੈ, ਪ੍ਰੈਕਟੀਕਲੀ ਨੌਲੇਜ। ਹੁਣ ਕਠੋਰੀ ਕਰਨ ਸਭ ਤੋਂ ਪਹਿਲਾਂ ਆਪਾਂ ਹਾਰਡਨਿੰਗ ਹੀ ਕਰੀਦੀ ਹੈ। ਠੀਕ ਹੈ, ਜਦੋਂ ਵੀ ਸਾਡੇ ਕੋਲ ਕੋਈ ਪ੍ਰੋਡਕਟ ਆਉਂਦਾ ਹੈ, ਮੰਨ ਲਓ ਸਾਡੇ ਕੋਲ ਜਿੱਦਾਂ ਉੱਥੇ ਬੇਲਚੇ ਬਣਦੇ ਹੈਗੇ, ਬੇਲਚੇ ਕੀ ਹੈ ਨੋਰਮਲੀ ਪਹਿਲਾਂ ਇੱਕ ਸਾਡੇ ਕੋਲ ਪੱਤਰੀ ਆਉਂਦੀ ਹੈਗੀ, ਪੱਤਰੀ ਨੂੰ ਵੀ ਹੈ ਆਪਾਂ ਉਹਦੇ ਜਿਹੜੇ ਉਹਨੂੰ ਬੇਲਚੇ ਦਾ ਰੂਪ ਪਹਿਲਾਂ ਦੇਈਦਾ ਹੈਗਾ। ਠੀਕ ਹੈ, ਉਹਨੂੰ ਹੈਮਰ ਜਿਹੜੀ ਪ੍ਰੈਸ ਵਗੈਰਾ ਦੇ ਵਿੱਚ ਲਗਾ ਕੇ ਉਸ ਤੋਂ ਬਾਅਦ ਉਹਦੀ ਡਾਇਰੈਕਟ ਜਿਹੜੀ ਹਾਰਡਨਿੰਗ ਕਰੀਦੀ ਹੈਗੀ ਆਪਾਂ ਲਿਆ ਕੇ। ਹਾਰਡਨਿੰਗ ਹੁਣ ਕੀ ਹੁੰਦੀ ਹੈ, ਇਹ ਤਾਪ ਉਪਚਾਰ ਨਾਲ ਧਾਤੂ ਨੂੰ ਕਠੋਰ ਕੀਤਾ ਜਾਂਦਾ ਹੈ। ਇਸ ਨਾਲ ਧਾਤੂ ਘੱਟ ਘਿਸਦੀ ਹੈ, ਦੂਸਰੇ ਧਾਤੂ ਕੱਟਣ ਯੋਗ ਹੋ ਜਾਂਦੀ ਹੈ ਅਤੇ ਸ਼ਕਤੀ ਵੱਧ ਜਾਂਦੀ ਹੈ। ਸਟੀਲ ਨੂੰ ਅਪਰ ਕ੍ਰਿਟੀਕਲ ਤਾਪ ਤੋਂ ਲਗਭਗ 30 ਤੋਂ 50 ਡਿਗਰੀ ਜ਼ਿਆਦਾ ਤਾਪ ਤੱਕ ਗਰਮ ਕਰਕੇ ਤੁਰੰਤ ਠੰਡਾ ਕੀਤਾ ਜਾਂਦਾ ਹੈ। ਠੰਡਾ ਕਰਨ ਲਈ ਪਾਣੀ, ਤੇਲ ਜਾਂ ਹਵਾ ਦਾ ਪ੍ਰਯੋਗ ਕੀਤਾ ਜਾਂਦਾ। ਠੀਕ
ठीक है ना। ये प्रोसैस जो डायरैक्ट है ये की करीदा आपां असल में की है जो भी आपां लोहा लियाईदा है जो यानी कि प्रोडक्ट बनाता एक प्रेस के लगा के वो आप करी सीधी हार्डनिंग करी पहले। हार्डनिंग करन दे नाल की होना है वो हार्डनैस जी बढ़ जानी बाद नॉर्मलाइजिंग जी आप करी है ठीक है। आप देखीदा वो अगर नॉर्मलाइजिंग करनी या हार्डनिंग करनी नॉर्मलाइजिंग करनी या फिर वो टैंपरिंग करनी ठीक है। हुण साडे कोल इहदे विच की है आपां जिहड़ा स्टील जिहड़ी लै लईदी है उहनूं जिहड़ा क्रिटिकल टैंपरेचर 30 तों 50 डिग्री तक आपां जिहड़ा है उहनूं गर्म करीदा है ठीक है। उहदूं इन्ना टैंपरेचर जिहड़ा दे के उहदे उत्ते आपां उहनूं गर्म करीदा, गर्म करके उहनूं चकदम आपां ठंडा करीदा। ठंडा करन लई आपां की वरतदे हां, जां तां पाणी हुंदा है ठीक है, तेल हुंदा है, तेल उहनूं कौंचिंग ऑयल कहिंदे आ ठीक है, जिहदे विच आपां ठंडा करीदा, जां फिर तेज़ हवा हुंदी है आपां ठंडी हवा मारदे हां ठीक है, उत्ते उहनूं ठंडा करदे। ये साढ़े को हार्डनिंग होंगी। हूँ साढ़े को अगे आ जाती है टैंपरिंग ठीक है। हूँ हार्डनिंग के बाद स्टील भुरभुरा हो जाता है ठीक है ना, ज़्यादा हार्ड हो जाता वो, जिसके कारण पुर्जे या टूल्स के टुटन का डर भी रहता है। इसनों दूर करने के लिए हार्डनिंग के बाद टैंपरिंग करते हैं ठीक है। ये इस नाल टफनैस बढ़ जाती है। हूँ जी टैंपरिंग साढ़े को दो तरह की होंगी है ठीक है। ये साढ़े को होंगी है एक सिंगल हीटिंग एक डबल हीटिंग। हम सब तो पहला सिंगल हीटिंग दे देख लें। आप सिंगल हीटिंग होंगे है इस विधि में पुरजिया अपर क्रिटिकल टैंपरेचर जोड़ा ताप हैगा नाल 30 तो 50 डिग्री तक जोड़ा बद गर्म करके इसका कुछ भाग पानी आदि पा के ठंडा कर देंगे ठीक है। इस नाल पानी विच पाए भाग से टैंपरिंग हो जाती है जिमें चीजल ठीक है, ड्रिल आदि। चीजल नूं आपां की करीदा, चीजल आपां गर्म कर दी दी है, पर गर्म करके जिहड़ा उहदा अगला पॉइंटर है उहनूं ही पानी विच कल्ला पाईदा है ठीक है। पानी विच पा के तां उहनूं हार्ड कर दीदा। इस नाल की है उहदा अगला पॉइंटर जिहड़ा है उही सिर्फ जिहड़ा है उह हार्ड होएगा, बाकी चीजल जिहड़ी नॉर्मल रहेगी ठीक है। हुण की है कहिंदा पॉइंटर दा जिहड़ा रंग देख के अहीं इहदा अंदाजा ला सकदे हां वी उहदी अगे हार्डनिंग होई है। हुण इहदे विच अगे डबल हीटिंग दी है। डबल हीटिंग उपचार दे विच की हुंदा है, सब तो पहला आपां की है उहनूं पूरी दी पूरी जिहड़ी हैगी उहनूं हार्ड कर दिंदे ठीक है। पहलां उहनूं पूरी नूं हार्ड कर दिंदे आ, बाद विच की है उहनूं फिर घट गर्म करदे आ। घट गर्म करके तां फिर दुबारा उहनूं पहलां ज़्यादा गर्म करके उहनूं ठंडा कर लैणा, फिर उहनूं थोड़ा घट गर्म करके तां फिर ठंडा कर लैणा ठीक है। उहदे नाल की है डबल हीटिंग हो जांदी है, यानी कि साडे कोल जिहड़ा है इहदे विच डबल टैंपरिंग जिहड़ी आपां कर दिंदी है ठीक है। अगे साढ़े कोल हैगी है केस हार्डनिंग ठीक है। केस हार्डनिंग जिहड़ी हुंदी है इह हुंदी है घट कार्बन की मात्रा वाले स्टील जिदा माइल्ड स्टील आदि नूं हार्ड नहीं किया जा सकता। इस प्रकार के स्टील के बाहरी आवरण घिसण तो बचाउण दे लई इन्हां दे केवल आवरण नूं हार्ड कर दिंदे आ, अंदर की धातु नरम ही रहिंदी है। इस नूं असीं केस हार्डनिंग कहिंदे आ। इहदियां दो विधियां हुंदियां। हुण केस हार्डनिंग की होंगी, देखो कई प्रोडक्ट इदा के होंगे है जेडे आप कई बड़े बड़े प्रोडक्ट होंगे पूरे के पूरे हार्ड जोड़ा करना है आप जिदा नॉर्मल वो आप टैंपरिंग नॉर्मलाइजिंग करनी थोड़ी औखी होंगी आप सूँ जरूरत भी नहीं होंगी। आप चाहिए भी वह अंदरला जोड़ा हिस्सा सॉफ्ट ही रहे ठीक है। आप सिर्फ वो बहरला जी साइड जी है थोड़ा हार्ड कर दीदा, केस हार्डनिंग कहें उन्हें, यानी कि वह बहरला केस जोड़ा है जिन्ना भी आवरण उन्होंने हार्ड करने के लिए आप है। हूँ जिहड़ा केस हार्डनिंग जिहड़ी है इहदियां जिहड़ियां विधियां है वह अपना के आप जिहड़ा इहनूं हार्ड करीदा है ठीक है। हुण आपां इहदियां देखिए भी विधियां कि कहड़ियां होंदियां साडे कोल। इहदियां जिहड़ियां अलग अलग विधियां हैगियां वो साडे कोल हैगियां, पहलों कार्बोराइजिंग ठीक है। कार्बोराइजिंग जिहड़ी है तीन तरह की होंदी है, पैक कार्बोराइजिंग, गैस कार्बोराइजिंग ते लिक्विड कार्बोराइजिंग। दूजे नंबर ते हुंदा है साइनाइडिंग जां नाइट्राइड। हुण इहनां दे बारे आपां माड़ा माड़ा देख लैंदे हां कि ये की चीज़ होंदी है। जिहड़ी साढ़े कोल पहला पैक जिहड़ी कार्बराइजिंग जिहड़ी हैगी है ठीक है। पैक कार्बराइजिंग विच आपां की करीदा है, आपां जिहड़ी चीज़ भी हैगी है साढ़े कोल आपां जिहनूं आपां उहदा जिहड़ा बाहरला केस जिहड़ा हैगा है उहनूं हार्ड करना है, उस प्रोडक्ट नूं आपां स्टील नूं की करीदा है, स्टील दे प्रोडक्ट नूं आपां उहनूं ना लकड़ी जिन्हां दे विच कार्बन दी मात्रा हुंदी है ज़्यादा हुंदी है ठीक है, इहो जिहियां चीज़ां लै लैणियां जिदा लकड़ी हो गई, कोला हो गया ठीक है, हड्डी का पाउडर हो गया, झुलसे हुए चमड़ा जिदा हो गया ठीक है। इन्होंने चीज़ों आप लैके तो आप लै लेना है बैरियम ठीक
ਠੀਕ ਹੈ, ਕੈਲਸ਼ੀਅਮ ਤੇ ਸੋਡੀਅਮ ਆਦਿ ਇਹ ਜਿਹੜੇ ਕਾਰਬੋਨੇਟ ਹੈਗੇ, ਇਹਨਾਂ ਦਾ ਇੱਕ ਮਿਸ਼ਰਣ ਤਿਆਰ ਕਰ ਲੈਣਾ। ਠੀਕ ਹੈ, ਮਿਸ਼ਰਣ ਤਿਆਰ ਕਰਕੇ ਤਾਂ ਇਹਨਾਂ ਨੂੰ ਕੀ ਕਰਨਾ ਹੈ, ਆਪਾਂ ਇੱਕ ਨਾ ਕਾਸਟ ਆਇਰਨ ਦੇ ਜਿਹੜੇ ਬਾਕਸ ਵਿੱਚ ਪੈਕ ਕਰ ਲੈਣਾ, ਪੈਕ ਕਰ ਲੈਣਾ ਇਹ ਸਾਰੇ ਮਿਸ਼ਰਣ, ਤੇ ਉਹਨੂੰ ਕੀ ਹੈ ਮਿੱਟੀ ਦੇ ਵਿੱਚ ਦੱਬ ਦੇਣਾ। ਠੀਕ ਹੈ, ਜਾਂ ਮਿੱਟੀ ਦੇ ਨਾਲ ਸੀਲ ਕਰ ਦੇਣਾ ਉਹਨੂੰ। ਹੁਣ ਉਹਦੇ ਵਿੱਚ ਕੀ ਹੈ, ਆਪਾਂ ਬਾਅਦ ਵਿੱਚ ਉਸ ਜਗ੍ਹਾ ਦਾ ਜਿੱਥੇ ਜਿੱਥੇ ਇਹ ਮਤਲਬ ਪੈਕ ਕੀਤੇ ਹੈ ਸਣੇ ਮਿੱਟੀ ਦੇ, ਉਹਦਾ ਅਸੀਂ ਟੈਂਪਰੇਚਰ ਜਿਹੜਾ 900 ਤੋਂ ਲੈ ਕੇ ਤਾਂ 950 ਡਿਗਰੀ ਤੱਕ ਟੈਂਪਰੇਚਰ ਜਿਹੜਾ ਇਹਦਾ ਰੱਖਣਾ ਹੈ ਥੋੜ੍ਹੀ ਦੇਰ ਤੱਕ। ਹੁਣ ਇਹਦੇ ਨਾਲ ਹੋਏਗਾ ਕੀ, ਇਹਦੇ ਨਾਲ ਜਿਹੜਾ ਹੈ ਸਟੀਲ ਦਾ ਜਿਹੜਾ ਬਾਹਰਲੀ ਤਵਚਾ ਜਿਹੜੀ ਹੈਗੀ ਹੈ, ਠੀਕ ਹੈ, ਉਹ ਜਿਹੜੀ ਹੈ ਉਸ ਉਹਦੀ ਕੁਛ ਗਹਿਰਾਈ ਤੱਕ ਜਿਹੜੀ ਹੈ ਕਾਰਬਨ ਦੀ ਮਾਤਰਾ ਜਿਹੜੀ ਵੱਧ ਜਾਣੀ। ਠੀਕ ਹੈ, ਯਾਨੀ ਕਿ ਹਾਰਡ ਹੋ ਜਾਣਾ ਉਹਦਾ ਬਾਹਰਲਾ ਹਿੱਸਾ ਜਿਹੜਾ ਹੈ। ਆਪਾਂ ਦੂਸਰੇ ਨੰਬਰ 'ਤੇ ਜੇਕਰ ਦੇਖੀਏ, ਦੂਸਰੇ ਨੰਬਰ 'ਤੇ ਸਾਡੇ ਕੋਲ ਹੈਗੀ ਹੈ ਗੈਸ ਕਾਰਬੋਰਾਈਜ਼ਿੰਗ। ਹੁਣ ਗੈਸ ਕਾਰਬੋਰਾਈਜ਼ਿੰਗ ਦੇ ਵਿੱਚ ਕੀ ਹੁੰਦਾ ਹੈ, ਇਸ ਵਿਧੀ ਵਿੱਚ ਸਟੀਲ ਨੂੰ ਕਾਰਬਨ ਯੁਕਤ ਗੈਸਾਂ ਨਾਲ ਗਰਮ ਕੀਤਾ ਜਾਂਦਾ ਹੈ। ਇਹਦੇ ਵਿੱਚ ਜਿਹੜੀਆਂ ਗੈਸਾਂ ਦੇ ਵਿੱਚ ਕਾਰਬਨ ਦੀ ਮਾਤਰਾ ਜ਼ਿਆਦਾ ਹੁੰਦੀ ਹੈ, ਉਹਦੇ ਵਿੱਚ ਆਪਾਂ ਇਹਨੂੰ ਰੱਖ ਦਿੰਦੇ ਪੀਸ ਨੂੰ, ਅਤੇ ਆਪਾਂ ਇਹਨੂੰ ਫਿਰ ਉਸ ਮਤਲਬ ਪੂਰੇ ਸਿਸਟਮ ਨੂੰ ਜਿਹੜਾ ਗਰਮ ਕਰਨਾ ਸ਼ੁਰੂ ਕਰ ਦਈਦਾ, ਗੈਸ ਨੂੰ ਗਰਮ ਕਰਨਾ ਸ਼ੁਰੂ ਕਰ ਦਈਦਾ। ਉਹਦੇ ਨਾਲ ਵੀ ਕੀ ਹੈ, ਇਹਦੇ ਜਿਹੜੇ ਕੁਛ ਮਤਲਬ ਜਿਹੜੀ ਗਹਿਰਾਈ ਤੱਕ ਜਿਹੜੀ ਕਾਰਬਨ ਦੀ ਮਾਤਰਾ ਜਿਹੜੀ ਵੱਧ ਜਾਂਦੀ। ਉਸ ਤੋਂ ਬਾਅਦ ਸਾਡੇ ਕੋਲ ਆਉਂਦਾ ਹੈ ਕਿ ਲਿਕੁਇਡ ਕਾਰਬੋਰਾਈਜ਼, ਠੀਕ ਹੈ, ਇਹਨੂੰ ਇਹਦੇ ਵਿੱਚ ਹੁਣ ਆਪਾਂ ਕੀ ਕਰੀਦਾ ਹੈ, ਇਹਦੇ ਵਿੱਚ ਹੈ ਆਪਾਂ ਸੋਡੀਅਮ ਸਾਇਨਾਈਡ, ਠੀਕ ਹੈ, ਜਾਂ ਸਾਲਟ। ਸੋਡੀਅਮ ਸਾਇਨਾਈਡ ਅਤੇ ਜਾਂ ਸਾਲਟ ਜਿਹੜਾ ਹੁੰਦਾ ਹੈ, ਇਹਦਾ ਆਪਾਂ ਇੱਕ ਬਾਥ ਬਣਾ ਲਈਦਾ, ਯਾਨੀ ਕਿ ਇਹਨੂੰ ਲਿਕੁਇਡ ਫੋਰਮ ਦੇ ਵਿੱਚ ਆਪਾਂ ਕਨਵਰਟ ਕਰ ਲਈਦਾ ਹੈ। ਲਿਕੁਇਡ ਫੋਰਮ ਦੇ ਵਿੱਚ ਕਨਵਰਟ ਕਰਕੇ ਤਾਂ ਸਟੀਲ ਨੂੰ ਆਪਾਂ ਇਹਦੇ ਵਿੱਚ ਪਾ ਦਈਦਾ, ਠੀਕ ਹੈ, ਸਟੀਲ ਨੂੰ ਇਹਦੇ ਵਿੱਚ ਜਦੋਂ ਪਾ ਦਈਦਾ ਹੈ ਤਾਂ ਇਹਦੇ ਵਿੱਚ ਥੋੜ੍ਹੀ ਦੇਰ ਬਾਅਦ ਕੀ ਹੈ, ਇਹਦਾ ਜਿਹੜਾ ਬਾਹਰਲੀ ਜਿਹੜਾ ਤਵਚਾ ਜਿਹੜੀ ਹੈਗੀ ਹੈ ਉਹਦੇ ਵਿੱਚ ਕਾਰਬਨ ਦੀ ਵੈਲਿਊ ਜਿਹੜੀ ਥੋੜ੍ਹੀ ਵੱਧ ਜਾਂਦੀ, ਜਿਹਦੇ ਕਰਕੇ ਥੋੜ੍ਹੀ ਜਿਹੀ ਹਾਰਡ ਹੋ ਜਾਂਦੀ। ਹੁਣ ਇਹਦੇ ਵਿੱਚ ਤਾਂ ਆਪਾਂ ਸਿੱਧਾ ਇੱਕ ਚੀਜ਼ ਦਾ ਸਾਨੂੰ ਪਤਾ ਲੱਗ ਗਿਆ, ਪੈਕ ਕਾਰਬੋਰਾਈਜ਼ਿੰਗ ਕੀ ਵਿੱਚ ਹੈਗੀ ਹੈ, ਜਿਹਦੇ ਵਿੱਚ ਆਪਾਂ ਜਿਹੜਾ ਸੋਲਿਡ ਸਿਸਟਮ ਵਰਤ ਕੇ ਹੀ ਆਪਾਂ ਜਿਹੜਾ ਉਹਨੂੰ ਉਹਦੀ ਕਾਰਬਨ ਦੀ ਮਾਤਰਾ ਜਿਹੜੀ ਆ ਵਧਾ ਦਿੱਤੀ ਹੈ, ਠੀਕ ਹੈ, ਉਹਦੀ ਤਵਚਾ ਦੇ ਵਿੱਚ। ਗੈਸ ਦੇ ਵਿੱਚ ਆਪਾਂ ਗੈਸ ਦਾ ਉਪਯੋਗ ਕਰੀਦਾ ਹੈ, ਲਿਕੁਇਡ ਦੇ ਵਿੱਚ ਆਪਾਂ ਲਿਕੁਇਡ ਦਾ ਉਪਯੋਗ ਕਰੀਦਾ ਹੈ, ਠੀਕ ਹੈ। ਉਸ ਤੋਂ ਅੱਗੇ ਜਿਹੜਾ ਪੋਰਸ਼ਨ ਸਾਡੇ ਕੋਲ ਹੈਗਾ ਉਹ ਹੈਗਾ ਸਾਇਨਾਈਡਿੰਗ। ਹੁਣ ਇਹਦੇ ਵਿੱਚ ਆਪਾਂ ਕੀ ਕਰੀਦਾ ਹੈ, ਇਹਦੇ ਵਿੱਚ ਆਪਾਂ ਤਿੰਨ ਅਲੱਗ ਅਲੱਗ ਚੀਜ਼ਾਂ ਲਈਦੀਆਂ ਹੈ, ਠੀਕ ਹੈ। ਸਟੀਲ ਨੂੰ ਆਪਾਂ ਕਾਹਦੇ ਵਿੱਚ ਪਾਈਦਾ ਹੈ, ਆਪਾਂ 1/3 ਭਾਗ ਲਈਦਾ ਹੈ ਸੋਡੀਅਮ ਸਾਇਨਾਈਡ ਦਾ, 1/3 ਭਾਗ ਲਈਦਾ ਹੈ ਸੋਡੀਅਮ ਕਾਰਬੋਨੇਟ ਦਾ, 1/3 ਭਾਗ ਲਈਦਾ ਹੈ ਸੋਡੀਅਮ ਕਲੋਰਾਈਡ ਦਾ, ਠੀਕ ਹੈ। ਇਹਦਾ ਆਪਾਂ ਇੱਕ ਮਿਸ਼ਰਣ ਬਣਾ ਦਈਦਾ ਹੈ। ਇਹਦੇ ਮਿਸ਼ਰਣ ਦੇ ਵਿੱਚ ਕੀ ਹੈ, ਬਾਅਦ ਵਿੱਚ ਆਪਾਂ ਜਿਹੜਾ ਸਾਡੇ ਕੋਲ ਜਿਹੜਾ ਵਰਕ ਪੀਸ ਹੈਗਾ ਆ ਸਾਡੀ ਸਟੀਲ ਜਿਹੜੀ ਹੈਗੀ ਆ ਉਹ ਆਪਾਂ ਇਹਦੇ ਵਿੱਚ ਪਾ ਦੇਣੀ, ਠੀਕ ਹੈ। ਅਤੇ ਇਹਦਾ ਟੈਂਪਰੇਚਰ ਜਿਹੜਾ 800 ਤੋਂ ਲੈ ਕੇ 850 ਤੱਕ ਡਿਗਰੀ ਤੱਕ ਆਪਾਂ ਇਹਨੂੰ ਗਰਮ ਕਰਨਾ ਹੈ, ਠੀਕ ਹੈ, ਹੀਟ ਕਰਨਾ। ਹੁਣ ਇਹਦੇ ਨਾਲ ਹੁੰਦਾ ਕੀ ਹੈ, ਇਸ ਵਿਧੀ ਨਾਲ ਜਿਹੜੀ ਸਟੀਲ ਜਿਹੜੀ ਹੁੰਦੀ ਹੈ ਉਹਦੇ ਪਾਰਟ ਜਿਹੜੇ ਉਹ ਟੇਢੇ ਨਹੀਂ ਹੁੰਦੇ, ਠੀਕ ਹੈ, ਅਤੇ ਫਿਨਿਸ਼ਿੰਗ ਜਿਹੜੀ ਉਹ ਵੀ ਨਹੀਂ ਖਰਾਬ ਹੁੰਦੀ, ਠੀਕ ਹੈ। ਇਸ ਤਰੀਕੇ ਨਾਲ ਆਪਾਂ ਜਿਹੜੀ ਕਾਰਬਨ ਦੀ ਮਾਤਰਾ ਜਿਹੜੀ ਵਧਾਈ ਦੀ। ਨਾਲ ਜਿਹੜਾ ਨਾਈਟ ਰਾਈਡਿੰਗ ਹੈਗਾ, ਨਾਈਟ ਰਾਈਡਿੰਗ ਵਿੱਚ ਕੀ ਕਰੀਦਾ ਆਪਾਂ, ਇਸ ਵਿਧੀ ਵਿੱਚ ਸਟੀਲ ਨੂੰ ਅਮੋਨੀਆ ਗੈਸ ਨਾਲ 500 ਤੋਂ ਲੈ ਕੇ ਤਾਂ 550 ਡਿਗਰੀ ਤੱਕ ਗਰਮ ਕੀਤਾ ਜਾਂਦਾ, ਫਿਰ ਬਾਅਦ ਵਿੱਚ ਆਪਾਂ ਹੌਲੀ ਹੌਲੀ ਇਹਨੂੰ ਠੰਡਾ ਕਰ ਦਈਦਾ, ਠੀਕ ਹੈ। ਉਹਦੇ ਨਾਲ ਕੀ ਹੈ, ਅਮੋਨੀਆ ਜਿਹੜੇ ਹੈਗੇ ਨਾਈਟ੍ਰੋਜਨ ਜਿਹੜੀ ਅਮੋਨੀਆ ਜਿਹੜਾ ਹੈਗਾ ਹੈ ਇਹਦੀ ਜਿਹੜੀ ਬਾਹਰਲਾ ਜਿਹੜਾ ਕੇਸ ਹੈਗਾ ਹੈ, ਠੀਕ ਹੈ, ਤਵਚਾ ਜਿਹੜੀ ਹੈਗੀ ਆ ਉਸ ਸਟੀਲ ਦੀ ਉਹਨੂੰ ਜਿਹੜਾ ਹਾਰਡ ਕਰ ਦਿੰਦਾ, ਠੀਕ ਹੈ। ਉਸ ਤੋਂ ਬਾਅਦ ਸਾਡੇ ਕੋਲ ਹੈਗਾ ਅੱਗੇ ਫਲੇਮ ਹਾਰਡਨਿੰਗ। ਹੁਣ ਫਲੇਮ ਹਾਰਡਨਿੰਗ ਦੇ ਵਿੱਚ ਕੀ ਆਉਂਦਾ ਹੈ, ਅਕਸਰ ਹਾਈ ਕਾਰਬਨ ਸਟੀਲ ਅਤੇ ਅਲਾਈ ਸਟੀਲ ਨੂੰ ਹਾਰਡ ਕਰਨ ਦੇ ਲਈ ਆਕਸੀਐਸਟਲਾਈਨ ਟੋਰਚ ਦੀ ਲੋ ਨਾਲ ਗਰਮ ਕੀਤਾ ਜਾਂਦਾ ਹੈ, ਠੀਕ ਹੈ, ਅਤੇ ਬਾਅਦ ਵਿੱਚ ਕੀ ਹੈ ਪਾਣੀ ਦੇ ਫੁਹਾਰੇ ਨਾਲ ਠੰਡਾ ਕਰ ਦਿੱਤਾ ਜਾਂਦਾ, ਯਾਨੀ ਕਿ ਆਕਸੀਐਸਟਲੀਨ ਸਿਲੰਡਰ ਜਿੱਦਾਂ ਸਾਡੇ ਵੈਲਡਿੰਗ ਟ੍ਰੇਡ ਵਗੈਰਾ ਦੇ ਵਿੱਚ ਪਏ ਹੁੰਦੇ, ਉਹਦੇ ਨਾਲ ਕੀ ਹੈ ਆਪਾਂ ਉਹਦੀ ਤਵਚਾ ਦੇ ਉੱਤੇ ਜਿਹੜੀ ਹੈ ਉਹਦੀ ਟੋਰਚ ਜਿਹੜੀ ਆ ਉਹਦੀ ਲੋ ਜਿਹੜੀ ਉਹ ਲਾਈਟ ਜਿਹੜੀ ਮਾਰਨੀ ਉੱਤੇ, ਠੀਕ ਹੈ, ਉਹਦੇ ਨਾਲ ਕੀ ਉਹਦੀ ਤਵਚਾ ਜਿਹੜੀ ਗਰਮ ਹੋਈ ਜਾਣੀ, ਤਾਂ ਪਿੱਛੇ ਆਪਾਂ ਇੱਕ ਪਾਣੀ ਦੇ ਫੁਹਾਰਾ ਨਾਲ ਨਾਲ ਮਾਰੀ ਜਾਣੀ, ਉਹਦੇ ਨਾਲ ਉਹਦੀ ਤਵਚਾ ਜਿਹੜੀ ਨਾਲ ਨਾਲ ਠੰਡੀ ਵੀ ਹੋਈ ਜਾਣੀ, ਠੀਕ ਹੈ। ਇਸ ਪ੍ਰਕਾਰ ਸਟੀਲ ਹਾਰਡ ਹੋ ਜਾਂਦੀ ਹੈ, ਇਹ ਵਿਧੀ ਨਾਲ ਹਾਰਡਨਿੰਗ ਜਲਦੀ ਹੁੰਦੀ ਹੈ, ਠੀਕ ਹੈ, ਜਲਦੀ ਹੋ ਜਾਂਦੀ ਹੈ। ਲੋੜੀਂਦੀ ਲੰਬਾਈ ਗਹਿਰਾਈ ਤੱਕ ਹਾਰਡਨਿੰਗ ਕੀਤੀ ਜਾ ਸਕਦੀ, ਆਪਾਂ ਜਿੰਨੀ ਜਿਹੜੀ ਲੰਬਾਈ ਤੱਕ ਮਤਲਬ ਗਹਿਰਾਈ ਤੱਕ ਚਾਹੀਏ ਉੱਨੀ ਆਪਾਂ ਹਾਰਡਨਿੰਗ ਜਿਹੜੀ ਕਰ ਸਕਦੇ। ਹੁਣ ਸਾਡੇ ਕੋਲ ਕੀ ਹੈ, ਅੱਗੇ ਹੈਗਾ ਸਾਡੇ ਕੋਲ ਇੰਡਕਸ਼ਨ ਹਾਰਡਨਿੰਗ, ਠੀਕ ਹੈ, ਲਾਸਟ ਵਾਲੀ ਜਿਹੜੀ ਹੈਗੀ। ਹੁਣ ਜਿਹੜੀ ਇੰਡਕਸ਼ਨ ਹਾਰਡਨਿੰਗ ਹੈ, ਇੰਡਕਸ਼ਨ ਹਾਰਡਨਿੰਗ ਮਸ਼ੀਨ ਦੁਆਰਾ ਸਟੀਲ ਨੂੰ ਗਰਮ ਕਰਕੇ ਠੰਡਾ ਕੀਤਾ ਜਾਂਦਾ ਹੈ, ਇਸ ਨਾਲ ਸਟੀਲ ਹਾਰਡ ਹੋ ਜਾਂਦੀ ਹੈ। ਦੇਖੋ ਇਹ ਇੱਕ ਬਿਜਲੀ ਨਾਲ ਸੰਬੰਧਿਤ ਹੈਗਾ ਹੈ, ਠੀਕ ਹੈ। ਆਪਾਂ ਕੀ ਕਰੀਦਾ ਹੈ, ਮੰਨ ਲਓ ਸਾਡੇ ਕੋਲ ਇੱਕ ਗੋਲ ਪੀਸ ਹੈਗਾ ਹੈ, ਠੀਕ ਹੈ, ਲੰਬਾ ਹੈਗਾ ਜਿਹੜਾ ਪੀਸ, ਉਹਨੂੰ ਆਪਾਂ ਹਾਰਡ ਕਰਨਾ ਹੈ, ਠੀਕ ਹੈ, ਇੰਡਕਸ਼ਨ ਹਾਰਡਨਿੰਗ।
ਆਪਾਂ ਕੀ ਆ ਉਹਦੇ ਆਲੇ ਦੁਆਲੇ ਇੱਕ ਕੋਇਲ ਰੇੜੀ ਲਪੇਟਾਂਗੇ, ਕੋਇਲ ਲਪੇਟ ਕੇ ਤਾਂ 200 ਸਾਈਕਲ ਦਾ ਜਿਹੜਾ ਕਰੰਟ ਜਿਹੜਾ ਹੈ ਪਾਸ ਕਰਾਵਾਂਗੇ ਉਹਦੇ ਵਿੱਚ ਕੋਇਲ ਦੇ ਵਿੱਚ। ਕੀ ਹੁੰਦਾ ਹੈ ਉਹਦੇ ਵਿੱਚ ਜਿਹੜੀ ਇੱਕ ਮੈਗਨੈਟਿਕ ਫੀਲਡ ਜਿਹੜੀ ਬਣੇਗੀ ਉਹਦੇ ਆਲੇ ਦੁਆਲੇ, ਜਿਹਦੇ ਨਾਲ ਜਿਹੜਾ ਗੱਬੇ ਵਰਕ ਪੀਸ ਜਿਹੜਾ ਹੋਣਾ ਹੈ ਜਿਹੜਾ ਐਡੀ ਕਰੰਟ ਜਿਹੜਾ ਪ੍ਰੋਡਿਊਸ ਹੋਣਾ ਹੈ, ਉਹ ਐਡੀ ਕਰੰਟ ਦੇ ਕਰਕੇ ਕੀ ਉਹ ਹੀਟ ਹੋਣ ਲੱਗ ਪੈਣੀ। ਠੀਕ ਹੈ, ਆਪਾਂ ਕੀ ਕਰਨਾ ਹੈ ਉਹ ਕੋਇਲ ਜਿਹੜੀ ਹੌਲੀ ਹੌਲੀ ਆਪਾਂ ਉੱਪਰ ਨੂੰ ਲਿਜਾਈ ਜਾਣੀ ਆ, ਥੱਲੇ ਜਿਹੜੀ ਹੈ ਉਹਦੀ ਤਵਚਾ ਜਿਹੜੀ ਆ ਗਰਮ ਹੋਈ ਜਾਣੀ ਹੈ, ਉਹਨੂੰ ਕੀ ਆ ਆਪਾਂ ਨਾਲੋਂ ਨਾਲ ਠੰਡਾ ਕਰੀ ਜਾਣਾ। ਠੀਕ ਹੈ, ਇਹ ਜਿਹੜਾ ਟੋਟਲ ਪ੍ਰੋਸੈਸ ਹੁੰਦਾ ਹੈ ਇਹਨੂੰ ਆਪਾਂ ਕਹਿੰਦੇ ਹਾਂ ਇੰਡਕਸ਼ਨ ਹਾਰਨਿੰਗ। ਠੀਕ ਹੈ, ਇਹ ਜਿੰਨਾ ਵੀ ਹੁੰਦਾ ਹੈ ਇਹਦੇ ਨਾਲ ਕੀ ਹੁੰਦਾ ਹੈ ਇਸ ਵਿਧੀ ਵਿੱਚ ਉੱਪਰਲੀ ਸਤਾ ਜਿਹੜੀ ਹਾਰਡ ਹੋ ਜਾਂਦੀ ਹੈ। ਠੀਕ ਹੈ, ਪਰ ਜਿਹੜਾ ਅੰਦਰੂਨੀ ਭਾਗ ਜਿਹੜੇ ਉਹ ਸੋਫਟ ਹੀ ਰਹਿੰਦੇ ਆ। ਠੀਕ ਹੈ, ਇਹਦੇ ਵਿੱਚ ਟਾਈਮ ਜਿਹੜਾ ਉਹ ਵੀ ਘੱਟ ਜਿਹੜਾ ਹੁੰਦਾ ਹੈ, ਜਿਹੜਾ ਸਟੀਲ ਪਾਰਟਸ ਹੁੰਦੇ ਆ ਉਹਦਾ ਆਕਾਰ ਵੀ ਨਹੀਂ ਖਰਾਬ ਹੁੰਦਾ। ਠੀਕ ਹੈ, ਇਹ ਨੋਰਮਲ ਜਿਹੜੀ ਰਹਿੰਦੀ ਹੈ ਇਸ ਤਰੀਕੇ। ਹੁਣ ਸਾਡੇ ਕੋਲ ਲਾਸਟ ਵਿੱਚ ਆਪਾਂ ਇੱਕ ਬ੍ਰੇਨਲ ਹਾਰਡਨੈਸ ਟੈਸਟਿੰਗ ਮਸ਼ੀਨ, ਮੈਂ ਤੁਹਾਨੂੰ ਜਿੱਦਾਂ ਦੱਸਿਆ ਮੈਂ ਨਾ ਇੰਡਸਟਰੀ ਦੇ ਵਿੱਚ ਇੱਕ ਕੰਮ ਕਰਕੇ ਆਇਆ 6 ਮਹੀਨੇ ਤੱਕ, ਜਿੱਥੇ ਮੈਂ ਬ੍ਰੇਨਲ ਹਾਰਡਨੈਸ ਟੈਸਟਿੰਗ ਮਸ਼ੀਨ ਜਿਹੜੀ ਚਲਾਉਂਦਾ ਹੁੰਦਾ ਜੀ। ਇਹਦੇ ਵਿੱਚ ਮਸ਼ੀਨ ਦੇ ਵਿੱਚ ਆਪਾਂ ਕੀ ਕਰੀਦਾ ਹੈ, ਜਦੋਂ ਆਪਾਂ ਡਾਇਰੈਕਟ ਜਿਹੜੀ ਹਾਰਡਨਿੰਗ ਕਰੀਦੀ ਹੈ, ਹਾਰਡਨਿੰਗ ਕਰਨ ਤੋਂ ਬਾਅਦ ਜਿਹੜਾ ਵਰਕ ਪੀਸ ਆਪਾਂ ਲਿਆਈਦਾ ਹੈ, ਜਿੱਦਾਂ ਸਾਡੇ ਕੋਲ ਟੋਟਲ ਜਿਹੜੇ 50 ਵਰਕ ਪੀਸ ਆ ਗਏ, ਠੀਕ ਹੈ, 50 ਵਰਕ ਪੀਸ ਦੇ ਵਿੱਚੋਂ 10% ਆਪਾਂ ਲੈ ਲੈਣੇ ਆ। ਠੀਕ ਹੈ, ਰੈਂਡਮਲੀ 5 ਪੀਸ ਯਾਨੀ ਕਿ ਚੱਕ ਲਏ ਉਹਦੇ ਵਿੱਚੋਂ 5 ਪੀਸ ਚੱਕ ਕੇ ਉਹਨਾਂ ਦੀ ਆਪਾਂ ਇਹ ਹਾਰਡਨੈਸ ਟੈਸਟਿੰਗ ਮਸ਼ੀਨ ਜਿਹੜੀ ਹੈ, ਠੀਕ ਹੈ, ਬ੍ਰੇਨਲ ਹਾਰਡਨੈਸ ਟੈਸਟਿੰਗ ਮਸ਼ੀਨ, ਇਹਦੇ ਉੱਤੇ ਆਪਾਂ ਉਹਦੀ ਹਾਰਡਨੈਸ ਚੈੱਕ ਕਰਨੀ ਹੈ। ਠੀਕ ਹੈ, 50 ਪੀਸਾਂ। ਹੁਣ ਕੀ ਹੈ ਉਹਨਾਂ ਨੇ ਇੱਕ ਜਿਹੜਾ ਜਿੰਨਾ ਵੀ ਇਹਦਾ ਲੋਡ ਦੇ ਹਿਸਾਬ ਨਾਲ, ਠੀਕ ਹੈ, ਜਿੰਨਾ ਵੀ ਪ੍ਰੈਸ਼ਰ ਉਹਦੇ ਹਿਸਾਬ ਨਾਲ ਇੱਕ ਉਹਨਾਂ ਨੇ ਨਾ ਸਿਸਟਮ ਸੈੱਟ ਕੀਤਾ ਹੈਗਾ। ਜਿਹੜਾ ਸਾਡੇ ਕੋਲ ਜਿਹੜੀ ਸਟੀਲ ਹੁੰਦੀ ਹੈਗੀ, ਠੀਕ ਹੈ, ਸਟੀਲ ਦੀ ਜਿਹੜੀ ਹੈ ਉਹਦੀ ਵੈਲਿਊ ਆਉਂਦੀ ਹੁੰਦੀ ਹੈਗੀ 45। ਠੀਕ ਹੈ, ਅਤੇ ਜਿਹੜਾ ਨੋਰਮਲ ਸਾਡੇ ਕੋਲ ਕਾਸਟ ਆਇਰਨ ਜਿਹੜੀ ਹੁੰਦੀ, ਕਾਸਟ ਆਇਰਨ ਜਿਹੜਾ ਪ੍ਰੋਡਕਟ ਹੁੰਦੇ ਹੈਗੇ ਉਹਦੀ ਵੈਲਿਊ ਜਿਹੜੀ ਹੈ ਉਹ ਸਾਡੇ ਕੋਲ ਆਉਂਦੀ ਹੁੰਦੀ ਕਿ 38। ਆਪਾਂ ਕੀ ਕਰਦੇ ਸੀਗੇ, ਆਪਾਂ ਸਿਰਫ ਉਹਨਾਂ ਵਿੱਚੋਂ ਪੀਸ ਜਿਹੜੇ ਚੈੱਕ ਚੱਕਣੇ, ਉਹਦੇ ਵਿੱਚ ਵੈਲਿਊ ਦੇਖਣੀ। ਹੁਣ ਉਹਦੇ ਵਿੱਚ ਦੋ ਜਿਹੜਾ ਸਾਡੇ ਕੋਲ ਸਟੀਲ ਸੀਗਾ ਉਹਦੇ ਵਿੱਚ 2 ਪੁਆਇੰਟ ਜਿਹੜੀ ਆ ਉਹਦੀ ਟੋਲਰੈਂਸ ਸੀਗੀ, ਯਾਨੀ ਕਿ ਜੇ 45 ਤੋਂ 47 ਹੋ ਜਾਏ ਤਾਂ ਵੀ ਕੋਈ ਗੱਲ ਨਹੀਂ। ਠੀਕ ਹੈ, ਜੇ 45 ਤੋਂ 43 ਹੋ ਜਾਏ ਤਾਂ ਵੀ ਕੋਈ ਗੱਲ ਨਹੀਂ। ਇਸੇ ਤਰੀਕੇ ਨਾਲ ਹੀ ਉਹਦੇ ਵਿੱਚ ਸੀਗੀ ਜਿਹੜੇ ਸਾਡੇ ਕੋਲ ਨੋਰਮਲ ਕਾਸਟ ਆਇਰਨ ਜਿਹੜੇ ਬਣਦੇ ਪ੍ਰੋਡਕਟ। ਹੁਣ ਇਹਦੇ ਵਿੱਚ ਤੁਹਾਨੂੰ ਇਹ ਦੱਸੀਏ ਵੀ ਜੇ ਉਹਦਾ ਹਾਰਡਨੈਸ ਜਿਹੜੀ ਹੈ, ਹਾਰਡਨੈਸ ਨੰਬਰ ਇਹਦੇ ਨਾਲ ਆਉਂਦਾ ਸੀਗਾ, ਹਾਰਡਨੈਸ ਨੰਬਰ ਜਿਹੜਾ ਹੈ ਉਹ ਜੇ ਘੱਟ ਗਿਆ, ਯਾਨੀ ਕਿ ਜੇ ਕਾਸਟ ਆਇਰਨ ਹੈ ਉਹਦਾ 38 ਹੈ, ਠੀਕ ਹੈ, 38-36 ਤੱਕ ਚੱਲੇਗਾ ਸਾਡੇ ਕੋਲ, ਜੇ 36 ਤੋਂ ਵੀ ਘੱਟ ਗਿਆ ਫਿਰ ਸਾਡੇ ਕੋਲ ਕੀ ਹੋਏਗਾ, ਫਿਰ ਕੀ ਹੈ ਇਹਦਾ ਮਤਲਬ ਉਹ ਕਾਫੀ ਸੋਫਟ ਰਹਿੰਦੀ ਹੈ, ਹਾਰਡ ਨਹੀਂ ਹੋਈ ਚੀਜ਼। ਆਪਾਂ ਕੀ ਕਰਾਂਗੇ ਜਿਹੜੇ ਉਹਨੂੰ ਮਾੜਾ ਜਿਹਾ ਟੇਢਾ ਕਰਾਂਗੇ ਨਾ ਉਹ ਟੇਢੀ ਹੋ ਜਾਏਗੀ। ਠੀਕ ਹੈ, ਯਾਨੀ ਕਿ ਪਲਾਸਟਿਕ ਸਿਟੀ ਦਾ ਗੁਣ ਆ ਗਿਆ ਉਹਦੇ ਵਿੱਚ, ਉਹ ਟੇਢੀ ਹੋ ਜਾਏਗੀ। ਇਸ ਲਈ ਕੀ ਹੈ ਉਹਨੂੰ ਦੁਬਾਰਾ ਆਪਾਂ ਉਹਨੂੰ ਹਾਰਡ ਕਰਨ ਲਈ ਆਪਾਂ ਭੇਜ ਦਾਂਗੇ। ਦੂਸਰੇ ਨੰਬਰ 'ਤੇ ਸਾਡੇ ਕੋਲ ਕੀ ਹੈ, ਜੇ ਮੰਨ ਲਓ 38 ਤੋਂ 40 ਤੱਕ ਚਲੋ ਚੱਲ ਜਾਏਗਾ, ਜੇ 40 ਤੋਂ ਵੀ ਵੱਧ ਗਿਆ, 45 ਤੱਕ 43 ਤੱਕ ਜਾਂ 47 ਤੱਕ ਚੱਲ ਗਿਆ, 50 ਤੱਕ ਚੱਲ ਗਿਆ, ਫਿਰ ਸਾਡੇ ਕੋਲ ਕੀ ਹੋਏਗਾ, ਫਿਰ ਸਾਡੇ ਕੋਲ ਕੀ ਹੋਣਾ ਹੈ ਵੀ ਉਹ ਜ਼ਿਆਦਾ ਹਾਰਡ ਹੋ ਜਾਣੀ, ਜ਼ਿਆਦਾ ਹਾਰਡ ਹੋ ਜਾਣੀ। ਉਸ ਤੋਂ ਬਾਅਦ ਜੇ ਆਪਾਂ ਉਹਨੂੰ ਸਟਰਾਈਕ ਕਰਾਂਗੇ, ਜਿੱਦਾਂ ਬੇਲਚਾ ਮੈਂ ਤੁਹਾਨੂੰ ਦੱਸਿਆ ਵੀ ਬਣਦਾ ਸੀਗਾ, ਬੇਲਚਾ ਆਪਾਂ ਇੱਕ ਲੋਹੇ ਦੀ ਕਿਸੇ ਐਨਵਿਲ ਹੈਗਾ ਉਹਦੇ ਉੱਤੇ ਜ਼ੋਰ ਦੀ ਮਾਰਾਂਗੇ, ਉਹ ਸਾਰਾ ਖਿਲਰ ਜਾਣਾ, ਬਿਖਰ ਜਾਣਾ, ਯਾਨੀ ਕਿ ਉਹ ਹਾਰਡ ਜ਼ਿਆਦਾ ਹੋ ਗਿਆ ਹੋਇਆ। ਜੇਕਰ ਉਹ 38 ਹੋਏਗਾ, 39 ਹੋਏਗਾ, ਫਿਰ ਆਪਾਂ ਉਹ 'ਤੇ ਮਾਰਾਂਗੇ, ਉਹ ਫਿਰ ਨਹੀਂ ਬਿਖਰੇਗਾ ਕਿਉਂਕਿ ਫਿਰ ਉਹ ਨੋਰਮਲ ਹੈ। ਠੀਕ ਹੈ, ਇਸ ਲਈ ਕੀ ਹੈ ਜਦੋਂ ਆਪਾਂ ਦੇਖ ਲਿਆ ਵੀ ਚੀਜ਼ ਜ਼ਿਆਦਾ ਹਾਰਡ ਹੋ ਗਈ ਹੈ, ਫਿਰ ਉਹਨੂੰ ਆਪਾਂ ਨੋਰਮਲਾਈਜ਼ਿੰਗ, ਠੀਕ ਹੈ, ਜਾਂ ਟੈਂਪਰਿੰਗ ਉਹਦੇ ਲਈ ਆਪਾਂ ਭੇਜ ਦੇਈਦਾ ਸੀਗਾ ਆਪਾਂ ਨੂੰ, ਇਹ ਕਰੋ ਇਹਦੀ, ਤਾਂ ਕਰਕੇ ਇਹ ਸਾਨੂੰ ਇੱਕ ਜਿਹੜੀ ਹੈ ਵੈਲਿਊ ਦਿੰਦਾ ਸੀਗਾ। ਇਹ ਟੈਸਟਿੰਗ ਮਸ਼ੀਨ ਜਿਹੜੀ ਹੈ ਜਿੱਥੇ ਵੀ ਹੀਟ ਟ੍ਰੀਟਮੈਂਟ ਦਾ ਪਲਾਂਟ ਹੁੰਦਾ ਹੈ ਉੱਥੇ ਲੱਗੀ ਹੁੰਦੀ ਹੈ। ਠੀਕ ਹੈ, ਅਤੇ ਇਹਦਾ ਹਾਰਡਨੈਸ ਨੰਬਰ ਹੁੰਦਾ ਹੈ, ਇੱਕ ਹਾਰਡਨੈਸ ਨੰਬਰ ਕੱਢਣ ਦਾ ਇੱਕ ਤਰੀਕਾ ਹੁੰਦਾ ਹੈ। ਸਾਡੇ ਕੋਲ ਜਿਹੜੀਆਂ ਆਮ ਜਿਹੜੀਆਂ ਸਾਡੇ ਕੋਲ ਲੈਬਸ ਜਿਹੜੀਆਂ ਹੁੰਦੀਆਂ, ਜਿੱਦਾਂ ਕੋਈ ਇੰਜੀਨੀਅਰਿੰਗ ਜਿਹੜੇ ਕਾਲਜ ਹੈਗੇ ਆ ਜਾਂ ਡਿਪਲੋਮਾ ਕਾਲਜ, ਠੀਕ ਹੈ, ਉਹਨਾਂ ਦੇ ਵਿੱਚ ਕੀ ਆ ਉਹਦੇ ਵਿੱਚ ਵੀ ਇੱਥੇ ਮਸ਼ੀਨਾਂ ਪਈਆਂ ਹੁੰਦੀਆਂ, ਹਾਰਡਨੈਸ ਟੈਸਟਿੰਗ ਮਸ਼ੀਨ ਪਈ ਹੁੰਦੀ ਹੈ, ਤਾਂ ਉਹਦੇ ਵਿੱਚ ਆਪਾਂ ਇਹ ਫਾਰਮੂਲਾ ਲਗਾ ਕੇ ਜਿਹੜਾ ਉਹਦਾ ਕੱਢੀਦਾ ਹੈ। ਅੱਜ ਕੱਲ੍ਹ ਚਲੋ ਹੁਣ ਨਵੇਂ ਟਾਈਪ ਦੀਆਂ ਆ ਗਈਆਂ, ਡਿਜੀਟਲ ਆ ਗਈਆਂ, ਉਹ ਆਟੋਮੈਟਿਕਲੀ ਦੇਖ ਲੈਂਦੀਆਂ, ਠੀਕ ਹੈ, ਹਾਰਡਨੈਸ ਨੰਬਰ ਇਹਦਾ ਕਿੰਨਾ ਹੈਗਾ ਉਹ ਸਾਨੂੰ 1 ਮਿੰਟ ਵਿੱਚ ਹੀ ਦੱਸ ਦਿੰਦੀਆਂ। ਪਹਿਲਾਂ ਜਿਹੜੀਆਂ ਪੁਰਾਣੇ ਜ਼ਮਾਨੇ ਦੀਆਂ ਮਸ਼ੀਨਾਂ ਹੁੰਦੀਆਂ ਉਹਦੇ ਵਿੱਚ ਇਹ ਸਾਰੇ ਹਾਰਡਨੈਸ ਜਿਹੜੀ ਕੱਢਣੇ ਪੈਂਦੀ ਸੀ, ਠੀਕ ਹੈ, ਜਿਹੜੇ ਇੰਜੀਨੀਅਰ ਹੁੰਦੇ। ਹੁਣ ਬ੍ਰੇਨਲ ਹਾਰਡਨੈਸ ਟੈਸਟਿੰਗ ਨੰਬਰ ਜਿਹੜਾ ਹੈ ਕੀ ਹੁੰਦਾ ਹੈ, ਇਹਨੂੰ ਆਪਾਂ ਕਿੱਦਾਂ ਕਰੀਦਾ, ਇਹਦੇ ਨਾ ਜਿਹੜੀ ਸਾਡੇ ਕੋਲ ਮਸ਼ੀਨ ਜਿਹੜੀ ਹੈਗੀ ਹੈ, ਇਹਦੇ ਮਸ਼ੀਨ ਦਾ ਜਿਹੜਾ ਉੱਪਰਲਾ ਪੁਆਇੰਟਰ ਜਿਹੜਾ ਹੈਗਾ ਸਾਡੇ ਕੋਲ, ਇਹ ਪੁਆਇੰਟਰ ਦੇ ਉੱਤੇ ਇੱਕ ਬਾਲ ਹੁੰਦੀ, ਛੋਟੀ ਜਿਹੀ ਬਾਲ ਲੱਗੀ ਹੁੰਦੀ ਹੈ। ਇਹ ਸਾਡੇ ਕੋਲ ਐਨਵਿਲ ਹੈ, ਇਹਦੇ ਉੱਤੇ ਆਪਾਂ ਪੀਸ ਜਿਹੜਾ ਵਰਕ ਪੀਸ ਰੱਖ ਦਈਏ, ਠੀਕ ਹੈ, ਇਹਦੇ ਉੱਤੇ ਜਿਹੜੀ ਬਾਲ ਲੱਗੀ ਹੈ ਹੁਣ ਉਹ ਆਪਾਂ ਜਿਹਲੇ ਇਹਨੂੰ ਫੋਰਸ ਦੇਣੀ ਹੈ, ਥੱਲੇ ਨੂੰ ਨੱਪਣਾ ਹੈ, ਠੀਕ ਹੈ, ਉਹ ਬਾਲ ਨੇ ਕੀ ਹੈ ਵਿੱਚ ਖੁੱਭ ਜਾਣਾ ਇਹਦੇ, ਠੀਕ ਹੈ,
आ देखो ये बॉल जी है बिच खुबी हुई है, हुण साडे कोल ये जिहड़ा है अंदर जिन्नी वो खुबी हुई है वह डाया यानी कि छोटा डी जिहड़ा है, ठीक है। तो ये जिहड़ा जिहड़ी बॉल का एक्चुअल जिहड़ा डायामीटर है ये दो डायामीटर साडे कोल हो गए, ठीक है। तो पी की चीज़ है, पी हैगा साडे कोल प्रैशर, ठीक है, जिन्ने आप फोर्स जी लगाई उपर वो, ये बाद चा फार्मूला बनता है पी डिवाइड बाय पाई डी डिवाइड बाय टू, ठीक है। ब्रैकेट के बच्चे डी माइनस अंडरवुड ऑफ डी स्केयर माइनस डी स्केयर यानी कि बड़ी डी छोटी डी, ठीक है। इस तरीके जोड़ा है आप ब्रेनल हार्डनेस नंबर जोड़ा है वह आप काउंट करी है, ठीक है। तो हूँ ये इस चीज़ का तुम्हें पता लग ही गया होना भी हीट ट्रीटमेंट जोड़ा करना क्यों जरूरी है, ठीक है। हीट ट्रीटमेंट साढ़े को जेकर हूँ यही चीज़ है जी मुड़ी जा रही मतलब सही काम नहीं कर रही, यदा मतलब की है हीट ट्रीटमेंट जो देने की लड़ है। आम करके पिंड पुराने जमाने में जो राजे महाराजे कृपाना वगैरह बन दया तलवार, ठीक है, उन्होंने भी हार्डनिंग उन्होंने की जाती होंगी, यानी कि हीट ट्रीटमेंट का जो प्रोसैस हैगा ये हूँ तो नहीं चल रहा, ये काफ़ी देर तो चल रहा है, ठीक है, पुराने जमाने को जो चलता आ रहा है। तो यू हूँ भी आ जड़िया साढ़े पिंड कई बार देख लिया जिते दातरिया वगैरह बनती हैं, ठीक है, ज कई वगैरह बनती है, डाटिया बन दी है, कुहाड़ी वगैरह बनती है, ठीक है। ये चीज़ा जड़िया सारिया हार्ड की जाए उन्होंने जोड़े लोहार टाइप बंदे होंगे है उन्होंने जोड़े है ये लाए होंगे है, ठीक है, अपन भट्ठिया लगाई होंगे जिद उत्ते गर्म करके तो उन्होंने सीधा ठंडा करते हैं, यानी कि डायरैक्ट जी हार्डनिंग करती है करते हैं इन, क्योंकि उन्होंने ये चीज़ का पता नहीं भी नॉर्मलाइजिंग की होंगी है ज होर कोई जड़िया चीज़ा जी अलग अलग जड़िया होंगे, ठीक है। तो ये अज का लैक्चर है, ठीक है। तो मेरा नाम दयाल सिंह है, तो अज का टॉपिक जोड़ा मैं कंप्लीट किया है वह नाँ है हीट ट्रीटमेंट, ठीक है। तो वीक नंबर यदा 47 है, असल में जो कारपेंट ट्रेड है कार ये वीक नंबर एक्चुअली पता नहीं लगता, कारपेंटर ट्रेड के सब तो एंड लिखा हुआ है, ठीक है, इसलिए यदा 47 जो वीक नंबर बनता है। तो फस्ट ईयर के जो जिन्हें इंजीनियरिंग ट्रेड है उन्होंने सारे के लिए उपयोगी है, ठीक है। असल में यह कुछ ट्रेडा के सैकेंड ईयर के भी है हीट ट्रीटमेंट का, तो वो हीट ट्रीटमेंट के अलग अलग पार्ट बनाए हुए उन्होंने वो ये करना है। तो इस ही मैं थोड़ा बहुत बहुत धन्यवाद करता है, बहुत बहुत धन्यवाद। ਦਿਆਲ ਜੀ ਫਿਰ ਵੀ ਕੋਈ ਡਾਊਟ ਹੈ ਤਾਂ ਪੁੱਛ ਲਓ ਇੱਕ ਵਾਰ ਪਲੀਜ਼। ਹੁਣ ਕਿਸੇ ਨੂੰ ਕੋਈ ਡਾਊਟ ਹੈਗਾ ਇਹਦੇ ਬਾਰੇ ਵਿੱਚ ਤੇ ਉਹ ਪੁੱਛ ਸਕਦਾ ਹੈ ਇਹਦੇ ਬਾਰੇ ਗੱਲਬਾਤ ਕਰ ਸਕਦਾ ਹੈ, ਠੀਕ ਹੈ ਜੀ। ਕੋਈ ਕਿਸੇ ਨੂੰ ਵੀ ਡਾਊਟ ਹੈਗਾ ਕਿਸੇ ਟਾਈਪ ਦਾ ਕਿਸੇ ਨੂੰ ਕੋਈ ਡਾਊਟ ਹੈਗਾ ਇਹਦੇ ਬਾਰੇ ਵਿੱਚ ਹੀਟ ਟ੍ਰੀਟਮੈਂਟ ਦਾ ਜਿਹੜਾ ਮੈਂ ਅੱਜ ਟੋਪਿਕ ਸਮਝਾਇਆ ਇਹਦੇ ਬਾਰੇ ਕੋਈ ਪੁੱਛਣਾ ਚਾਹੁੰਦਾ।